ਤਹਿ ਦਿਲੋਂ ਧੰਨਵਾਦ, ਦਿਲ ਦੀਆਂ ਗਹਿਰਾਈਆਂ 'ਚੋਂ ਸ਼ੁਕਰਗੁਜ਼ਾਰ ਹਾਂ। ਅੱਜ ਮਾਨਸਾ ਦੀ ਧਰਤੀ, ਇਨਕਲਾਬੀ ਲੋਕਾਂ ਦੀ ਧਰਤੀ, ਕ੍ਰਾਂਤੀਕਾਰੀ ਲੋਕਾਂ ਦੀ ਧਰਤੀ, ਆਪਣੇ ਹੱਕਾਂ ਨੂੰ ਪਛਾਣਨ ਵਾਲਿਆਂ ਦੀ ਧਰਤੀ, ਗਰੀਬਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਵਾਸਤੇ, ਲੜਨ ਵਾਸਤੇ ਜਾਣਨ ਵਾਲਿਆਂ ਦੀ ਧਰਤੀ, ਮਾਨਸਾ ਦੀ ਧਰਤੀ 'ਤੇ ਅੱਜ ਪਹੁੰਚਿਆ। ਜਿੰਨੇ ਵੀ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਕਈ ਘੰਟਿਆਂ ਤੋਂ ਇੱਥੇ ਬੈਠੇ ਹੋ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਮੇਰੇ ਸਿਰ ਮੱਥੇ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੇ ਤੁਹਾਡੇ ਦੁਆਰਾ ਚੁਣੇ ਹੋਏ ਸਾਰੇ MLA ਬੈਠੇ ਆ, ਬੁਢਲਾਡੇ ਤੋਂ, ਸਰਦੂਲਗੜ੍ਹ ਤੋਂ, ਮਾਨਸਾ ਤੋਂ, ਮੌੜ ਤੋਂ, ਪੁੱਚੋ ਤੋਂ, ਜਿੱਥੇ ਵੀ ਤਲਵੰਡੀ ਸਾਬੋ ਤੋਂ, ਲੰਬੀ ਤੋਂ, ਖੁਦ ਉਮੀਦਵਾਰ ਸਾਹਿਬ ਜਿਹੜੇ ਨੇ ਉਹ ਨੇ, ਦਿਹਾਤੀ ਤੋਂ, ਬਠਿੰਡਾ ਸ਼ਹਿਰੀ ਤੋਂ, ਜਿੱਧਰ ਨੂੰ ਵੀ ਨਜ਼ਰ ਮਾਰ ਲਓਗੇ ਏਰੀਆ ਤੁਹਾਡਾ, ਇਹ ਇਲਾਕਾ ਆਮ ਆਦਮੀ ਦਾ, ਆਮ ਬੰਦਿਆਂ ਦਾ ਇਲਾਕਾ ਹੈ। ਵੱਡੇ ਵੱਡੇ ਧਨੁੰਤਰ ਜਿਹੜੇ ਕਹਿੰਦੇ ਸੀ ਆਪਣੇ ਆਪ ਨੂੰ ਬਾਬਾ ਬੋੜ, ਵੀ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਪਰ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਸਤੌਜ ਵਾਲੇ ਮਹਿੰਦਰ ਮਾਸਟਰ ਦੇ ਮੁੰਡੇ ਨੇ ਇੱਕ ਐਸੀ ਹਨੇਰੀ ਠਾਉਣੀ ਹੈ, ਉਹਦੇ 'ਚ ਵੱਡੇ ਵੱਡੇ ਬੋਰਡ ਜੜ੍ਹਾਂ ਤੋਂ ਉਖੜ ਜਾਣਗੇ। ਇਹਨਾਂ ਨੂੰ ਪਤਾ ਨਹੀਂ ਸੀ ਇਹ ਕਿ ਆਮ ਬੰਦੇ ਇਕੱਠੇ ਹੋ ਜਾਣਗੇ, ਜਦੋਂ ਲੋਕਾਂ ਦੀ ਹਨੇਰੀ ਚੱਲਦੀ ਹੈ ਉਦੋਂ ਬੋਰਡ ਨਹੀਂ, ਉਦੋਂ ਕੋਈ ਦਰਖਤ ਨਹੀਂ ਟਿਕ ਸਕਦਾ, ਇਹ ਤਾਂ ਫਿਰ ਵੀ ਗਮਲਿਆਂ ਵਾਲੇ ਫੁੱਲ ਸੀ। ਇਹਨਾਂ ਦਾ ਪਤਾ ਬਾਅਦ 'ਚ ਲੱਗਿਆ ਆਪਾਂ ਨੂੰ। ਵੀਰੋ, ਇੱਕ ਮੈਂ ਤੁਹਾਨੂੰ ਗੱਲ ਸੁਣਾਉਣਾ, ਬੱਸ ਦੇ ਵਿੱਚ ਕਿਸੇ ਬੰਦਾ ਝਗੜਾ ਹੋ ਗਿਆ, ਉਹ ਬੰਦੇ ਨੇ ਜੀ ਉਹ ਥੱਪੜ ਮਾਰਿਆ ਉਹਦੇ, ਉਹ ਬੰਦਾ ਕਹਿੰਦਾ ਤੂੰ ਮੇਰੇ ਤਾਂ ਚੱਲ ਮਾਰ ਲਿਆ, ਤੂੰ ਮੇਰੀ ਘਰਵਾਲੀ 'ਤੇ ਥੱਪੜ ਮਾਰ ਕੇ ਦਿਖਾ। ਉਹਨੇ ਉਹਦੀ ਘਰਵਾਲੀ 'ਤੇ ਮਾਰਤਾ, ਕਹਿੰਦਾ ਜਾਂ ਮੇਰੀ ਘਰਵਾਲੀ 'ਤੇ ਥੱਪੜ ਮਾਰਤਾ ਤੂੰ, ਜੇ ਹਿੰਮਤ ਆ ਮੇਰੇ ਬੇਟੇ 'ਤੇ ਮਾਰ ਕੇ ਦਿਖਾ। ਉਹਨੇ ਉਹਦੇ ਬੇਟੇ 'ਤੇ ਮਾਰਤਾ, ਉਹ ਕਹਿੰਦਾ ਜੀ ਬਹੁਤ ਬਹੁਤ ਧੰਨਵਾਦ। ਉਹ ਬੰਦਾ ਕਹਿੰਦਾ ਯਾਰ ਗੱਲ ਸੁਣ, ਤੇਰੇ ਨਾਲ ਤਾਂ ਮੇਰਾ ਝਗੜਾ ਸੀ, ਮੈਂ ਮਾਰ ਆ, ਤੂੰ ਆਪਦੇ ਟੱਬਰ ਦੇ ਦੋ ਥੱਪੜ ਹੋਈ ਮਰਵਾ ਲਏ, ਤੂੰ ਕਰਿਆ ਤਾਂ ਕੁਛ ਹੈ ਨਹੀਂ। ਕਹਿੰਦਾ ਬਸ ਇੰਨੇ ਹੀ ਬਹੁਤ ਆ, ਘਰੇ ਜਾ ਕੇ ਮੈਨੂੰ ਐਂ ਨਹੀਂ ਕਹਿਣਗੇ ਵੀ ਤੇਰੇ ਇਕੱਲੇ ਦੇ ਵਜ੍ਹਾ ਸੀ, ਮੈਂ ਕਹੂੰਗਾ ਤੁਹਾਡੇ ਵੀ ਤਾਂ ਵਜ੍ਹਾ ਸੀ। ਆਹ ਬਾਦਲ ਕੇ ਪਰਿਵਾਰ ਦਾ ਆਹ ਹਾਲ ਹੈ, ਇਹਨਾਂ ਦੀ ਇਕੱਲੀ ਹਬੀਬਾ ਹਰਸਿਮਰੋ ਰਹਿੰਦੀ ਹੈ ਜਿਹੜੀ ਹਾਰੀ ਨਹੀਂ, ਸਾਰਾ ਟੱਬਰ ਹਾਰਿਆ ਹੋਇਆ ਇਹਨਾਂ ਦਾ, ਉਹ ਪ੍ਰਾਹੁਣਿਆਂ ਤੱਕ, ਸਾਲੇ ਚੀਜ਼ਾਂ ਤੱਕ। ਹੁਣ ਜਦੋਂ 4 ਜੂਨ ਨੂੰ ਰਿਜ਼ਲਟ ਆ ਗਿਆ, ਆਪਸ 'ਚ ਇੱਕ ਦੂਜੇ ਨੂੰ ਐਂ ਨਹੀਂ ਕਹਿ ਸਕਣਗੇ ਵੀ ਤੂੰ ਹਾਰ ਗਿਆ, ਉਹ ਕਹਿਣਗੇ ਤੂੰ ਵੀ ਹਾਰ ਗਿਆ, ਤੈਨੂੰ ਕਿਹੜਾ ਪੈ ਗਈਆਂ। ਫਿਰ ਇਹਨਾਂ ਦੇ ਘਰ ਦਾ ਇਹ ਹਾਲ ਕਰ ਦੇਣਾ ਆਪਾਂ। ਵੀਰੋ, ਇਹਨਾਂ ਨੇ ਰਜਿਸਟਰੀਆਂ ਕਰਾ ਰੱਖੀਆਂ, ਰਜਿਸਟਰੀਆਂ। ਅਸੀਂ ਜਿੱਦੇ ਹੀ ਹੁੰਦੇ ਹਾਂ ਅਸੀਂ ਨਾਲ ਦੇ ਨੂੰ ਖਰੀਦ ਲੈਂਦੇ ਹਾਂ, ਅਸੀਂ ਆਜ਼ਾਦ ਉਮੀਦਵਾਰ ਖਰੀਦ ਲੈਂਦੇ ਹਾਂ, ਅਸੀਂ ਲੋਕਾਂ ਨੂੰ ਪੈਸੇ ਵੰਡ ਦਿੰਦੇ ਹਾਂ ਅਤੇ ਅਸੀਂ ਜਿੱਤ ਜਾਂਦੇ ਹੁੰਦੇ ਹਾਂ। ਕੀ ਗੱਲ ਜੀ, ਠੇਕਾ ਲਿਆ ਸੀ ਇਹਨਾਂ ਨੂੰ ਜਿਤਾਉਣ ਦਾ। ਆ ਜਦੋਂ ਕਿਸਾਨਾਂ ਵਾਲੇ ਕਾਨੂੰਨ ਬਣ ਰਹੇ ਸੀ, ਬੀਬਾ ਜੀ ਕਿੱਥੇ ਸੀ? ਉਹ ਕੈਬਨਿਟ ਦੇ ਵਿੱਚ ਬੈਠੇ ਸੀਗੇ, ਉੱਥੇ ਹਾਮੀ ਭਰੀ ਹੈ ਕਿ ਪੰਜਾਬ ਦੀ ਪਰਵਾਹ ਨਾ ਕਰੋ, ਅਸੀਂ ਆਪੇ ਠੀਕ ਕਰ ਲਾਂਗੇ। 3 ਮਹੀਨੇ ਸਾਰਾ ਟੱਬਰ ਸਣੇ ਸਵਰਗਵਾਸੀ ਬਾਦਲ ਸਾਹਿਬ, ਜੋ ਲੱਗੇ ਕਾਨੂੰਨਾਂ ਦੀ ਤਾਰੀਫ ਕਰਨ, ਬਹੁਤ ਵਧੀਆ ਕਾਨੂੰਨ ਨੇ, ਕਮਾਲ ਦੇ ਕਾਨੂੰਨ ਨੇ, ਇਹ ਤਾਂ ਕਮਾਲ ਹੀ ਹੋ ਜਾਊਗੀ, ਪਰਵਾਹ ਨਾ ਕਰੋ। ਜਦੋਂ
ਪਤਾ ਲੱਗਿਆ ਕਿਸਾਨਾਂ ਦਾ ਅੰਦੋਲਨ ਵੱਡਾ ਹੁੰਦਾ ਜਾ ਰਿਹਾ। ਅਸਤੀਫਾ ਦੇ ਕੇ ਕਹਿੰਦੇ ਬਹੁਤ ਮਾੜੇ ਕਾਨੂੰਨ ਨੇ, ਬਹੁਤ ਤਾਂ ਬਹੁਤ ਬਈ, ਇਹ ਤਾਂ ਮਾਰ ਯਾਰ ਕਮਾਲ ਹੈ, ਕਦੇ ਮਰ ਜਾ ਚਿੜੀਏ ਕਦੇ ਜਿਉਂ ਜਾ ਚਿੜੀਏ, ਅਸੀਂ ਤੁਹਾਡੇ ਪਿੱਛੇ ਲੱਗੇ ਹਾਂ, ਸਾਨੂੰ ਭੇਡਾਂ ਬੱਕਰੀਆਂ ਸਮਝਿਆ ਤੁਸੀਂ, ਕਦੇ ਇੱਧਰ ਨੂੰ ਹੱਕ ਲਓ ਕਦੇ ਇੱਧਰ ਨੂੰ ਹੱਕ ਲਓ। ਉਹ ਤੋਂ ਬਾਅਦ ਫੇਰ ਹੁਣ ਲੱਗੇ ਸੀ ਬੀਜੇਪੀ ਨਾਲ ਸਮਝੌਤਾ ਕਰਨ, ਉਹ ਤਾਂ ਗੱਲ ਕਰ ਉਹਨਾਂ ਨੇ ਨਹੀਂ ਕੀਤਾ, ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਮਿੰਨਤ ਕਰਨ ਵਾਲੀ। ਮੈਨੂੰ ਤਾਂ ਪਤਾ ਲੱਗਦਾ ਰਹਿੰਦਾ ਪੈਰੀ ਪੈ ਜਾਂਦੇ ਉੱਥੇ ਜਾ ਕੇ, ਕਿਵੇਂ ਨਾ ਕਿਵੇਂ ਬਚਾ ਲਓ, ਕਿਵੇਂ ਨਾ ਕਿਵੇਂ ਬਚਾ ਲਓ। ਵੀਰੋ ਉਹ ਬੀਜੇਪੀ ਵਾਲੇ ਕਹਿੰਦੇ ਸਾਡੇ ਵਾਲੇ ਪਤੀਲੇ 'ਚ ਤਾਂ ਆਪ ਨਹੀਂ ਦਾਲ ਹੈਗੀ, ਤੁਸੀਂ ਸਾਥੋਂ ਦਾਰੀ ਮੰਗਣਾ ਗੇ, ਸਾਨੂੰ ਤਾਂ ਆਪ ਨਹੀਂ ਲੋਕ ਟਿਕਣ ਦਿੰਦੇ, ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ। ਕਿਸਾਨਾਂ ਨੇ ਸਿੱਧਾ ਕਹਿਤਾ, ਮੈਂ ਤਾਂ ਟੀ ਵੀ 'ਤੇ ਵੀ ਕਹਿਤਾ ਇਹ ਗੱਲ ਕਿ ਕਿਸਾਨ ਕਹਿੰਦੇ ਦਿੱਲੀ ਦੇ ਮਾਲਕ ਤੁਸੀਂ ਸੀ, ਤੁਸੀਂ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਪਿੰਡਾਂ ਦੇ ਮਾਲਕ ਅਸੀਂ ਹਾਂ, ਤੁਹਾਨੂੰ ਪਿੰਡਾਂ 'ਚ ਨਹੀਂ ਵੜ ਦਿੰਦੇ। ਸਿੱਧਾ ਜਿਹਾ ਹਿਸਾਬ ਹੈ, ਸਿੱਧਾ ਜਿਹਾ ਹਿਸਾਬ ਹੈ, ਲੈਣੇ ਨੂੰ ਦੇਣੇ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਤਾਂ ਸਿੱਧਾ ਜਿਹਾ ਹਿਸਾਬ ਹੈ। ਸੋ ਵੀਰੋ ਇਹ ਸਭ ਦੋਸ਼ੀ ਨੇ, ਇਹਨਾਂ ਨੇ ਕਿਸੇ ਕਿਸਾਨ ਕਸੂਰ ਨਾਲ ਕੋਈ ਨਹੀਂ ਲੈਣਾ ਦੇਣਾ ਇਹਨਾਂ ਦਾ, ਇਹਨੂੰ ਆਪਦੀ ਕੁਰਸੀ ਬਚਾਉਣੀ ਚਾਹੀਦਾ ਸੀ। ਆ ਹੁਣ ਉਹ ਫਿਰਦਾ ਇੱਕ ਜੀਪ 'ਤੇ ਛੱਤ ਜੀ ਭਾਈ, ਪੰਜਾਬ ਬਚਾਓ। ਮੈਂ ਕਿਹਾ ਕੀ ਤੋਂ, ਤੁਹਾਡੇ ਤੋਂ ਤਾਂ ਬਚਾ ਕੇ ਹਟਿਆ 2 ਸਾਲ ਪਹਿਲਾਂ, ਹਜੇ ਪੰਜਾਬ ਕੀ ਤੋਂ ਬਚਾਈਏ ਹੁਣ। ਅਸਲ 'ਚ ਉਹ ਪੰਜਾਬ ਬਚਾਓ ਨਹੀਂ ਵੀਰੋ, ਉਹ ਪਰਿਵਾਰ ਬਚਾਓ ਹੈ, ਵੀ ਸਾਡਾ ਪਰਿਵਾਰ ਬਚਾਓ। ਆ ਕੱਲ੍ਹ ਤਾਂ ਰੋਣ ਹੀ ਲੱਗ ਗਈ ਸੀ, ਕੱਲ੍ਹ ਮੈਂ ਵੀਡੀਓ 'ਚ ਦੇਖੀ, ਰੋਈ ਜਾਂਦੀ ਹੈ। ਬਹੁਤ ਖੇਖਣ ਆਉਂਦੇ ਆ ਵੀ ਇਹਨਾਂ ਨੂੰ, ਸਾਰੇ ਪੰਜਾਬ ਦਾ ਰੋਣਾ ਕਢਾ ਕੇ, ਸਾਡੇ ਅੱਥਰੂ ਮੁੱਕ ਕੇ, ਸਾਡੇ ਚਿੱਟੇ ਦੇ ਵਪਾਰੀ ਤੁਸੀਂ ਹੋ, ਲਾਸ਼ਾਂ ਵਿਛਾਤੀਆਂ ਘਰ ਘਰ, ਮੇਰੇ ਪੰਜਾਬ ਦੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ, ਵਿਧਵਾ ਕਰਤੀਆਂ, ਹੁਣ ਤੁਹਾਨੂੰ ਰੋਣਾ ਆ ਗਿਆ? ਜਦੋਂ ਤੁਸੀਂ ਹਾਰ ਰਹੇ ਹੋ ਉਦੋਂ ਰੋਣਾ ਆ ਗਿਆ? ਵੀਰੋ ਕੋਈ ਤਰਸ ਨਹੀਂ ਕਰਨਾ ਇਹਨਾਂ 'ਤੇ, ਬਹੁਤ ਇਹਨਾਂ ਨੇ ਪੰਜਾਬ ਨੂੰ ਉਜਾੜਿਆ। 2 ਸਾਲ ਸਵਾ 2 ਸਾਲ ਹੋ ਗਏ ਮੇਰੇ ਕੋਲ ਫਾਈਲਾਂ ਆਉਂਦੀਆਂ ਨੇ, ਵੀਰੋ ਖੂਨ ਦੇ ਅੱਥਰੂ ਨੇ ਉਹ, ਜਿਹੜੀ ਫਾਈਲ ਦੇਖੋ ਐਂ ਲੁੱਟ ਲਿਆ, ਐਂ ਲੁੱਟ ਲਿਆ, ਐਂ ਲੁੱਟ ਲਿਆ, ਬਸ ਆਪਦੇ ਘਰਦਿਆਂ ਤੋਂ ਬਿਨਾਂ ਅਤੇ ਪੰਜਾਬ ਨੂੰ ਖਾਣ ਤੋਂ ਬਿਨਾਂ ਕੋਈ ਕਾਨੂੰਨ ਹੀ ਨਹੀਂ ਬਣਾਇਆ। ਵੀਰੋ ਆਹ ਆਉਂਦੇ ਹੋਏ ਸੂਹਾ ਦੇਖਿਆ, ਚੱਲ ਪਿਆ ਨਾ ਸੂਹਾ, ਫਿਰ ਇਹ ਪਹਿਲਾਂ ਕਿਉਂ ਨਹੀਂ ਚੱਲਿਆ? ਇਹ ਕੱਸੀਆਂ ਪਹਿਲਾਂ ਕਿਉਂ ਨਹੀਂ ਚੱਲੀਆਂ? ਇਹ ਰਜਵਾਹੇ ਪਹਿਲਾਂ ਕਿਉਂ ਨਹੀਂ ਚੱਲੇ? ਵੀਰੋ ਜਿਨ੍ਹਾਂ ਦੇ ਘਰਾਂ 'ਚ ਕਾਨੂੰਨ ਸੀ, ਜਿਨ੍ਹਾਂ ਦੇ ਘਰਾਂ 'ਚ ਸਰਕਾਰ ਸੀ, ਜਦੋਂ ਉਹਨਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੁੰਦੀਆਂ, ਹੁਣ ਉਹਨਾਂ ਨੂੰ ਕੀ ਪਤਾ ਕੱਸੀਆਂ ਕੀ ਹੁੰਦੀਆਂ ਨੇ, ਉਹਨਾਂ ਨੂੰ ਕੀ ਪਤਾ ਸੂਏ ਕੀ ਹੁੰਦੇ ਨੇ? ਨਹਿਰਾਂ ਇਹਨਾਂ ਦੇ ਖੇਤਾਂ 'ਚ ਜਾ ਕੇ ਖਤਮ ਹੁੰਦੀਆਂ ਨੇ, ਨਹਿਰਾਂ ਨਹੀਂ ਆਇਆ, ਹੁਣ ਆਇਆ ਪਾਣੀ, ਇਹੀ ਹੈ। ਮੈਨੂੰ ਪਤਾ, ਮੈਨੂੰ ਪਤਾ, ਮੈਂ ਆਪ ਪਾਣੀ ਲਾਉਂਦਾ ਰਿਹਾ ਵੀਰੋ। ਮੈਂ ਅਫਸਰ ਬੁਲਾਏ, ਮੈਂ ਕਿਹਾ ਯਾਰ ਮੇਰੀ ਮਾਂ ਅਤੇ ਸਾਡੀਆਂ ਚਾਚੀਆਂ ਤਾਈਆਂ ਥਾਪੀਆਂ ਨਾਲ ਕੱਪੜੇ ਧੋਂਦੀਆਂ ਹੁੰਦੀਆਂ ਸੀ, ਅਸੀਂ ਉਸੇ ਕੱਸੀ 'ਚ ਨਹਾਉਂਦੇ ਹੁੰਦੇ ਸੀ, ਸਾਡੇ ਪਿੰਡ ਵਾਲੀ ਕੱਸੀ ਕਿੱਥੇ ਆ? ਮੈਂ ਕਿਹਾ, ਕਹਿੰਦੇ ਜੀ ਉਹ ਤੋਂ ਖਤਮ ਹੋ ਗਈ। ਮੈਂ ਕਿਉਂ, ਕਿੱਧਰ ਗਈ? ਕਹਿੰਦੇ ਜੀ ਉਹ ਫਿਰ ਨਕਸ਼ਾ ਢੂੰਡਣਾ ਪਵੇਗਾ। ਮੈਂ ਇਕੱਲੀ ਸਾਡੇ ਪਿੰਡ ਦੀ ਨਹੀਂ, ਸਾਰੇ ਨਕਸ਼ੇ ਭਾਲੋ, ਮੈਨੂੰ 10 ਦਿਨਾਂ 'ਚ ਰਿਪੋਰਟ ਦਿਓ। ਇੱਥੇ ਆ ਗਏ ਨਾ ਉਹੀ ਸੂਏ, ਇੱਥੇ ਆ ਗਈਆਂ ਨਾ ਉਹੀ ਕੱਸੀਆਂ, ਇੱਥੇ ਆ ਗਏ ਨਾ ਉਹੀ ਖਾਲੇ, ਆਉਂਦਾ ਪਾਣੀ? ਇਹਨਾਂ ਨੇ ਪੁੱਛਿਆ ਹੀ ਨਹੀਂ ਕਿਸੇ ਨੂੰ। ਤੁਸੀਂ ਐਂ ਕਰੋ,
ਸੁਖਬੀਰ ਬਾਦਲ ਨੂੰ ਇਹ ਪੁੱਛ ਕੇ ਦੇਖ ਲਿਓ ਵੀ ਕੱਸੀ ਕੀ ਹੁੰਦੀ ਹੈ, ਪਤਾ ਹੀ ਨਹੀਂ, ਕਿਉਂਕਿ ਕੱਸੀਆਂ ਵਾਲਾ ਤਾਂ ਪਾਠ ਹੀ ਨਹੀਂ ਪੜਿਆ ਉਹਨਾਂ ਨੇ ਕਦੇ, ਪਤਾ ਹੀ ਨਹੀਂ। ਇਹਨੂੰ ਪੁੱਛ ਲਿਓ ਬੀਬਾ ਜੀ ਨੂੰ ਵੀ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ 'ਚ ਕੀ ਫਰਕ ਹੁੰਦਾ, ਕਦੇ ਪਤਾ ਹੀ ਨਹੀਂ। ਤੁਸੀਂ ਐਂ ਕਰਿਓ, ਆਪਾਂ ਨਰਮਾ ਚੁੱਕਦੇ ਹਾਂ, ਤਿੰਨ ਚਾਰ ਵਾਰੀ ਨਰਮਾ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਹਾਂ, ਟੀਂਡੇ ਲਿਆ ਕੇ ਛੱਤ 'ਤੇ ਧਰ ਦਿੰਦੇ ਹਾਂ, ਉਹ ਧੁੱਪ ਨਾਲ ਟੀਂਡੇ ਖਿੜ ਜਾਂਦੇ ਨੇ। ਜਦੋਂ ਟੀਂਡੇ ਖਿੜ ਗਏ ਛੱਤ 'ਤੇ, ਉਦੋਂ ਆਪਾਂ ਸੁਖਬੀਰ ਬਾਦਲ ਨੂੰ, ਹਰਸਿਮਰਤ ਕੌਰ ਨੂੰ, ਮਜੀਠੀਏ ਨੂੰ, ਕੈਪਟਨ ਨੂੰ, ਆ ਸੁਖਪਾਲ ਖਹਿਰੇ ਨੂੰ, ਆ ਇੱਕ ਦੋ ਹੋਰ ਨੇ ਜਿਹੜੇ ਬਾਜਵੇ ਹੋਰੀ, ਉਹਨਾਂ ਨੂੰ ਲੈ ਜਾਂਗੇ, ਦੱਸਿਓ ਨਾ ਛੱਤ 'ਤੇ ਚੜ੍ਹਾ ਲਿਓ ਵੀ ਆਹ ਕੀ ਹੈ। ਉਹ ਕਹਿਣਗੇ ਬਹੁਤ ਅੱਛੇ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਂਦੇ ਨੇ ਤੋੜ ਕੇ ਟਿੰਡੇ, ਧੁੱਪ 'ਚ ਨਾਲ ਖਿੜੇ ਨੇ, ਪਤਾ ਹੀ ਨਹੀਂ, ਪਤਾ ਹੀ ਨਹੀਂ। ਉਹ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਨੇ, ਪੰਜਾਬੀ ਆਉਂਦੀ ਨਹੀਂ ਯਾਰ। ਮੈਂ ਫੇਰ ਕਹਿ ਦੇਣਾ ਅੱਜ ਊਂ 33 ਵਾਲਾ ਪਾਸ ਹੁੰਦਾ ਆਪਣਾ ਜਵਾਕ, ਮੈਂ 25 ਕਰਤੇ ਸੀ ਇਹਨਾਂ ਵਾਸਤੇ, ਚੱਲ ਅੱਜ ਹੋਰ 5 ਨੰਬਰਾਂ ਦੀ ਗ੍ਰੇਸ ਦੇ ਦਿੰਦਾ। 20 ਨੰਬਰ ਲੈ ਕੇ ਪੰਜਾਬੀ ਦਾ ਲਿਖਤੀ ਟੈਸਟ ਪਾਸ ਕਰਕੇ ਦਿਖਾ ਦੇਣਾ, ਜਿਨ੍ਹਾਂ ਦੇ ਮੈਂ ਨਾਮ ਲਏ ਨੇ, ਮੈਂ ਮੰਨ ਜੂ ਉਹਨਾਂ ਨੂੰ। ਪੰਜਾਬੀ ਆਉਂਦੀ ਨਹੀਂ, ਮਨਪ੍ਰੀਤ ਬਾਦਲ ਨੂੰ ਪੰਜਾਬੀ ਦਾ ਅਖਬਾਰ ਪੜ੍ਹ ਕੇ ਮੈਂ ਸੁਣਾਉਂਦਾ ਰਿਹਾ, ਮੈਂ ਤਾਂ ਨਾਲ ਰਿਹਾ। ਰੱਬ ਨੇ ਪਹਿਲਾਂ ਮੈਨੂੰ ਇਹਦੇ ਅੰਦਰ ਭੇਜਿਆ ਸੀ, ਕਹਿੰਦਾ ਜਾ ਪਹਿਲਾਂ ਚੈੱਕ ਕਰ ਲਾ ਇਹ ਕਿੰਨੇ ਕਿੰਨੇ ਇਹ, ਪਹਾੜਾਂ ਵਾਲੇ ਸਕੂਲਾਂ 'ਚ ਕਿੱਥੇ ਪੰਜਾਬੀ, ਮੈਂ ਪੇਪਰ ਵੀ ਲੀਕ ਕਰ ਦੂੰਗਾ, ਚੱਲ ਸਵਾਲ ਪੁੱਛੂੰਗਾ ਪੰਜਾਬ ਦੀ ਰਾਜਧਾਨੀ ਕਿਹੜੀ ਹੈ, ਇਹਨਾਂ ਨੂੰ ਵੀ ਪਤਾ ਵੀ ਚੰਡੀਗੜ੍ਹ, ਮੈਨੂੰ ਵੀ ਪਤਾ ਵੀ ਇਹਨਾਂ ਨੂੰ ਪਤਾ ਚੰਡੀਗੜ੍ਹ, ਪਰ ਚੰਡੀਗੜ੍ਹ ਲਿਖਣਗੇ ਕਿਵੇਂ। ਚੱਚੇ ਦੇ ਟਿੱਪੀ ਨਹੀਂ ਪਾਉਣੀ ਆਉਂਦੀ, ਪਹਿਲਾਂ ਚੱਚੇ ਨਹੀਂ ਪਾਉਣਾ ਆਉਂਦਾ, ਫਿਰ ਡੱਡਾ, ਫਿਰ ਗੱਗਾ, ਫਿਰ ਰਾੜਾ, ਰਾੜੇ ਦੇ ਪੈਰ 'ਚ ਹਾ ਹਾ, ਇੰਨਾ ਕਿੱਥੋਂ, ਇੰਨਾ ਨਹੀਂ ਆਉਂਦਾ ਇਹਨਾਂ ਨੂੰ, ਅਤੇ ਪੰਜਾਬ ਦੇ ਵਾਰਸ ਬਣਨ ਨੂੰ ਫਿਰਦੇ ਹੋ। ਆਹ ਸਾਡੇ ਬੈਠੇ ਨੇ ਸਾਰੇ ਪਿੰਡਾਂ ਵਾਲੇ ਮੁੰਡੇ, ਆਹ ਸਾਡੇ ਧੀਆਂ ਪੁੱਤ ਆਪਣੇ ਜਿਹੜੇ ਇੱਥੇ ਰਹੇ ਆ, ਪਿੰਡਿਆਂ 'ਤੇ ਗਰੀਬੀਆਂ ਹੰਢਾਈਆਂ ਨੇ, ਆਸ਼ੀ ਟਰੈਕਟਰ ਨੇ 3 ਵਾਰੀ ਬਾਂਹ ਤੋੜੀ ਹੋਈ ਆ, ਦੇਖ ਲਓ ਪਿੰਗੀ ਹੈ, ਜੇ ਚੱਕਰ ਘੱਟ ਪੈਣ ਨਾ ਟੈਸ ਪਹਿਲਾਂ ਸਿੜਦੀ, ਐਂ ਮਾਰਦਾ ਉਹ ਇੱਥੋਂ ਕੱਢ ਦਿੰਦਾ। ਇਹਨੂੰ ਪਤਾ ਸੁਖਬੀਰ ਬਾਦਲ ਨੂੰ ਪੁੱਛੋ ਕਿਤੇ ਟੱਸ ਕੀ ਹੁੰਦੀ ਹੈ, ਉਹ ਕਹੂਗਾ ਟੱਸ ਸੇ ਮਸਤ ਹੋਤਾ ਹੈ ਲੇਕਿਨ ਟੱਸ ਨਹੀਂ ਪਤਾ ਹੈ। ਇਹਨਾਂ ਨੂੰ ਮੈਂ ਦੱਸੂ ਇਹਨਾਂ ਦੀਆਂ ਟੱਸਾਂ ਭੰਨ ਕੇ, ਇਹਨਾਂ ਦੀਆਂ ਮਜ਼ਾਕ ਹੀ ਸਮਝ ਲਿਆ ਮੁਲਕ ਨੂੰ ਯਾਰ, ਲੁੱਟਣ ਲੱਗੇ ਆ ਦਿਨ ਰਾਤ, ਦੱਸਿਆ ਹੀ ਨਹੀਂ ਇਹਨਾਂ ਨੂੰ ਸਾਨੂੰ, ਉੱਥੇ ਬਹਿ ਜਾਂਦੇ ਸੀ ਜਾ ਕੇ, ਅੰਦਰੋਂ ਕੁੰਡੇ ਲਾ ਲੈਂਦੇ ਸੀ ਮਹਿਲਾਂ ਦੇ, 2 ਮਹੀਨੇ ਪਹਿਲਾਂ ਆ ਕੇ ਐਂ ਕਰ ਲੈਂਦੇ ਸੀ, ਇੱਕ ਮੌਕਾ ਹੋਰ ਦਿਓ ਜੀ, ਚਲੋ ਜੀ ਅਸੀਂ ਮੌਕੇ ਦਿੰਦੇ ਥੱਕ ਗਏ ਹੋਏ, ਇਹ ਮੌਕੇ ਮੰਗਦੇ ਨਹੀਂ ਥੱਕੇ। ਮੈਂ 2 ਸਾਲਾਂ ਦੇ ਕੰਮ ਗਿਣਾਈ ਜਾਂਦਾ, 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜ੍ਹਾਂ, ਤੁਹਾਡੇ ਪਿੰਡਾਂ 'ਚ ਵੀ ਨੌਕਰੀਆਂ ਮਿਲੀਆਂ ਹੋਣੀਆਂ, ਇੱਕ ਬੰਦਾ ਹੱਥ ਖੜ੍ਹਾ ਕਰਕੇ ਦੱਸ ਦਿਓ, 1 ਰੁਪਈਆ ਕਿਸੇ ਨੇ ਲਿਆ ਹੋਵੇ, ਕੋਈ ਸਿਫਾਰਿਸ਼ ਲਾਉਣੀ ਪੈ ਗਈ ਹੋਵੇ, 1 ਰੁਪਈਆ ਦੱਸ ਦਿਓ। ਹੁਣ ਪਿੰਡਾਂ 'ਚ ਮੁਕਾਬਲੇ ਹੁੰਦੇ ਨੇ, ਤੁਹਾਡੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ ਬਈ, ਸਾਡੇ ਪਿੰਡ ਤਾਂ 45, ਸਾਡੇ 47, ਇੱਦਾਂ ਦੇ ਪਿੰਡਾਂ 'ਚ ਮੁਕਾਬਲੇ ਹੋਣ ਲੱਗ ਗਏ। ਪਹਿਲਾਂ ਕਦੇ ਨੌਕਰੀ ਸੁਣੀ ਸੀ, ਸਾਡੀਆਂ ਧੀਆਂ ਭੈਣਾਂ ਜੱਜ ਲੱਗਦੀਆਂ ਦੇਖੀਆਂ ਸੀ, ਕਦੇ ਪਟਵਾਰੀ ਬਣਦੇ। ਮੈਂ ਗੁਜਰਾਤ ਜਾਣਾ ਸੀ ਪਰਸੋਂ, ਮੈਂ ਚੰਡੀਗੜ੍ਹੋਂ ਦਿੱਲੀ ਵਾਸਤੇ ਜਹਾਜ਼ ਚੜ੍ਹਿਆ, ਉਹਦੇ ਵਿੱਚ ਇੱਕ ਕੁੜੀ ਮਿਲੀ, ਉਹਦੀ ਮਾਂ ਉਹਦੇ ਨਾਲ ਸੀ,
ਉਹਦੀ ਦਾਦੀ ਉਹਦੇ ਨਾਲ ਸੀ 70 ਸਾਲ ਦੀ, ਉਹਦਾ ਭਰਾ ਉਹਦੇ ਨਾਲ ਸੀ, ਉਹਦੀ ਭਾਬੀ ਉਹਦੇ ਨਾਲ ਸੀ, ਨਵਾਂ ਵਿਆਹ ਹੋਇਆ ਸੀ, ਚੂੜਾ ਪਾਇਆ ਹੋਇਆ ਸੀ ਕੁੜੀ ਦੇ। ਉਹ ਕੁੜੀ ਮੈਨੂੰ ਕਹਿੰਦੀ, ਮਾਨ ਸਾਹਿਬ ਅੱਜ ਦਾ ਦਿਨ ਮੇਰੇ ਲਈ ਬਹੁਤ ਵੱਡਾ ਜ਼ਿੰਦਗੀ ਦਾ। ਰੋਣ ਲੱਗ ਗਈ, ਮੈਂ ਕਿਹਾ ਕੀ ਹੋ ਗਿਆ ਭੈਣੇ ਦੱਸ ਤਾ ਸਹੀ। ਕਹਿੰਦੀ ਤੁਸੀਂ ਮੈਨੂੰ ਪਟਵਾਰੀ ਲਾਤਾ, ਮੈਂ ਪਟਵਾਰੀ ਚੁਣੀ ਗਈ ਅਤੇ ਮੈਂ ਆਪਦੇ ਪਰਿਵਾਰ ਨਾਲ ਵਾਅਦਾ ਕੀਤਾ ਸੀ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ, ਮੈਂ ਪਹਿਲੀ ਤਨਖਾਹ ਨਾਲ ਆਪਦੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ, ਅੱਜ ਮੈਂ ਜਹਾਜ਼ 'ਚ ਸਾਰੇ ਪਰਿਵਾਰ ਨੂੰ ਲੈ ਕੇ ਚੱਲੀ। ਰੋਣ ਲੱਗ ਗਈ, ਮੈਂ ਕਿਹਾ ਭੈਣੇ ਤੇਰੀ ਮਿਹਨਤ ਹੈ। ਕਹਿੰਦੀ ਨਹੀਂ ਜੀ, ਪਹਿਲਾਂ ਕਿੱਥੇ ਸਾਨੂੰ ਪੁੱਛਦਾ ਸੀ ਕੋਈ, ਬਥੇਰੀ ਵਾਰੀ ਪੇਪਰ ਦਿੱਤੇ ਸੀ ਪਰ ਸਾਡੇ ਤੋਂ ਘੱਟ ਨੰਬਰ ਵਾਲੇ ਨੌਕਰੀ ਲੈ ਜਾਂਦੇ ਸੀ ਕਿਉਂਕਿ ਉਹਨਾਂ ਨੂੰ MLA ਜਾਣ ਦਾ ਹੁੰਦਾ ਸੀ ਜਾਂ ਉਹਨਾਂ ਕੋਲ ਪੈਸੇ ਹੁੰਦੇ ਸੀ। ਐਂ ਕਰਦੇ ਰਹੇ ਆ ਵੀਰੋ ਆਪਣੇ ਨਾਲ। ਤੁਸੀਂ ਕਦੇ ਲੀਡਰ ਦਾ ਮੁੰਡਾ ਬੇਰੁਜ਼ਗਾਰ ਦੇਖਿਆ ਵੀ ਲੀਡਰ ਬਹੁਤ ਵੱਡਾ ਉਹਦਾ ਮੁੰਡਾ ਬੇਰੁਜ਼ਗਾਰ ਹੈ? ਨਾ, ਬੇਰੁਜ਼ਗਾਰੀ ਆਪਣੇ ਧੀਆਂ ਪੁੱਤਾਂ ਵਾਸਤੇ ਰੱਖੀ ਹੋਈ ਆ ਬਸ। ਕਦੇ ਲੀਡਰ ਦਾ ਮੁੰਡਾ ਫੌਜ 'ਚ ਦੇਖਿਆ ਵੀ ਫੌਜ 'ਚ ਭਰਤੀ ਉਹਦਾ ਮੁੰਡਾ? ਨਾ, ਗੋਲੀਆਂ ਖਾਣ ਨੂੰ ਆਪਾਂ ਰੱਖੇ ਹੋਏ ਹਾਂ ਬਸ। ਹਾਂ, ਚੇਅਰਮੈਨ ਫਲਾਨਾ ਧਿਮਕਾ ਇਹ ਇਹਨਾਂ ਦੇ ਧੀਆਂ ਪੁੱਤ, ਲਾਲ ਬੱਤੀ ਇਹਨਾਂ ਕੋਲ। ਸਲੂਟ ਦਾ ਜਵਾਬ ਵੀ ਨਹੀਂ ਦਿੰਦੇ ਸੀ ਪੁਲਿਸ ਨੂੰ, ਰਾਜੇ ਬਣ ਕੇ ਰਹਿੰਦੇ ਸੀ, ਐਂ ਤੁਰਦੇ ਸੀ। ਆਪਸ 'ਚ ਸਮਝੌਤੇ ਹੋ ਗਏ ਸੀ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਹੁਣ ਉਹਨਾਂ ਨੂੰ ਪਤਾ ਨਹੀਂ ਸੀ ਤੀਜਾ ਆ ਗਿਆ ਇੱਕ, ਉਹ ਦੋਨਾਂ ਨੂੰ ਫੜ ਕੇ ਅੰਦਰ ਕਰੀ ਜਾਂਦਾ। ਹਜੇ ਤਾਂ ਦੇਖਿਓ ਸਹੀ, ਸੁੱਖ ਬਿਲਾਸ ਦੇ ਕਾਗਜ਼ ਨਿਕਲ ਗਏ ਜਿਹੜਾ ਪਹਾੜਾਂ 'ਚ ਖਜ਼ਾਨਾ ਦੱਬਿਆ ਇਹਨਾਂ ਨੇ। ਵੀਰੋ ਤੁਸੀਂ ਦੇਖਦੇ ਜਾਓ ਬਸ, ਕਾਗਜ਼ੀ ਕਾਰਵਾਈ ਪੱਕੇ ਪੈਰੀਂ ਕਰਦਾ ਮੈਂ, ਕੱਚੇ ਪੈਰੀਂ ਨਹੀਂ ਕਰਦਾ, ਹੋ ਹੀ ਜਾਂਦੀ ਹੈ। ਆਮ ਤੌਰ 'ਤੇ ਆਪਣੇ ਕਰ ਕਮਲਾਂ ਨਾਲ ਉਦਘਾਟਨ ਹੁੰਦਾ ਨਾ ਵੀ ਫਲਾਨੇ ਲੀਡਰ ਨੇ ਆਪਣੇ ਕਰ ਕਮਲਾਂ ਨਾਲ ਫੀਤਾ ਕੱਟ ਕੇ ਉਦਘਾਟਨ ਕੀਤਾ। ਆਹ ਉਦਘਾਟਨ ਮੈਂ ਪੈਰ ਨਾਲ ਕਰੂੰਗਾ, JCB ਦਾ ਕਲੱਚ ਛੱਡ ਕੇ। ਸੁੱਖ ਬਿਲਾਸ ਲੋਕਾਂ ਦੇ ਖੂਨ ਨਾਲ ਬਣਿਆ ਹੋਇਆ। ਉਹ ਵੀਰੋ ਕਮਾਲ ਹੈ, 7-star ਹੋਟਲ ਹੈ, ਉਹਦੀ 10-15 ਸਾਲ ਵਾਸਤੇ ਬਿਜਲੀ ਫਰੀ, ਉਹਦਾ ਟੈਕਸ ਫਰੀ। ਵੀ ਆਮ ਲੋਕਾਂ ਨੂੰ ਬਿਜਲੀ ਫਰੀ ਨਹੀਂ, ਇੱਕ ਹੋਟਲ ਨੂੰ ਤੂੰ 10 ਸਾਲ ਵਾਸਤੇ ਬਿਜਲੀ ਫਰੀ, ਟੈਕਸ ਫਰੀ, ਕਿਉਂ ਬਈ? ਅਸੀਂ ਉਹ ਹੋਟਲ ਨੂੰ ਕਿਉਂ ਚਲਾਉਣਾ ਬਈ? 7 ਲੱਖ ਰੁਪਏ ਦਾ ਤਾਂ ਨੋਰਮਲ ਕਮਰਾ ਮਿਲਦਾ ਇੱਕ ਰਾਤ ਵਾਸਤੇ, ਜੇ ਦੂਜਾ ਵੱਡਾ ਕਮਰਾ ਲੈਣਾ, ਪ੍ਰੈਜ਼ੀਡੈਂਸ਼ਲ ਸੂਟ ਕਹਿੰਦੇ ਨੇ ਉਹਨੂੰ, ਉਹ 15 ਲੱਖ ਰੁਪਈਆ ਲੱਗਦਾ ਪਲੱਸ ਟੈਕਸ। ਹਰੇਕ ਕਮਰੇ ਦੇ ਪਿੱਛੇ ਆਪਣਾ ਪੂਲ ਹੈ, ਸਵਿਮਿੰਗ ਪੂਲ ਹੈ, ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦੇ ਪਿੱਛੇ। ਸਕੂਲ ਬਣਾਵਾਂਗੇ ਉਹਦਾ, ਅਤੇ ਨਾਲੇ ਸਕੂਲ ਦੇ ਵਿੱਚ ਅਖਬਾਰਾਂ 'ਚ ਪਬਲਿਸਿਟੀ ਦੇਵਾਂਗੇ, ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਉਦੋਂ ਪਤਾ ਲੱਗੂ ਇਹਨਾਂ ਨੂੰ, ਲੁੱਟ ਲੁੱਟ ਕੇ ਲੋਕਾਂ ਨੂੰ ਉੱਥੇ ਪਾਲੇ ਪਹਾੜਾਂ 'ਚ, ਤੁਸੀਂ ਸੁੱਖ ਬਿਲਾਸ ਤੁਸੀਂ ਪਾਲੇ ਸਿਸਮਾ ਮਹਿਲ ਪਾਲੇ, ਅਤੇ ਲੋਕਾਂ ਦੇ 4 ਖਾਣ ਨਹੀਂ ਛੱਤੇ ਜਾਂਦੇ ਲੋਕਾਂ ਤੋਂ, ਸਾਨੂੰ ਮਲੰਗ ਕਹਿੰਦੇ ਹੋ ਤੁਸੀਂ, ਆਪ ਰਜਵਾੜੇ ਬਣ ਗਏ ਤੁਸੀਂ। ਸੋ ਵੀਰੋ ਗੁੱਸਾ ਬਹੁਤ ਹੈ, ਗੁੱਸਾ ਪਹਿਲਾਂ ਕੈਸਟਾਂ ਸੀਡੀਆਂ ਰਾਹੀਂ ਖੜਦਾ ਸੀ, ਹੁਣ ਤਾਂ ਤੁਸੀਂ ਮੈਨੂੰ ਮੌਕਾ ਹੀ ਐਡਾ ਵੱਡਾ ਦੇਤਾ। ਹੁਣ ਤਾਂ ਰੋਜ਼ ਕੋਈ ਨਾ ਕੋਈ ਫੜਿਆ ਹੁੰਦਾ, ਉਹ ਇੱਕ ਫੜਿਆ ਉੱਥੋਂ ਵਾਲਾ ਹੁਸ਼ਿਆਰਪੁਰ ਵਾਲਾ ਸ਼ਾਮ ਸੁੰਦਰ ਰੋੜਾ, ਵੀਰੋ ਉਹਦੇ ਘਰੋਂ ਚਲੋ ਪੈਸੇ ਤਾਂ ਮਿਲਣੇ ਹੀ ਮਿਲਣੇ ਸੀ,
ਮਹਿੰਗੀਆਂ ਟੂਟੀਆਂ, ਮਹਿੰਗੇ ਗਲਾਸ, ਮਹਿੰਗੀ ਕਰੋਕਰੀ ਹੋਊਗੀ ਜਦੋਂ ਬੰਦਾ ਕਰਪਟੀ ਹੈ, ਭ੍ਰਿਸ਼ਟਾਚਾਰੀ ਹੈ। ਨੋਟ ਗਿਣਨ ਵਾਲੀ ਮਸ਼ੀਨ ਮਿਲੀ ਯਾਰ ਉਹਦੇ ਘਰੋਂ, ਤੁਹਾਡੇ ਘਰੇ ਨੋਟ ਗਿਣਨ ਵਾਲੀ ਮਸ਼ੀਨ ਹੈਗੀ? ਜਦੋਂ ਨੋਟ ਹੀ ਨਹੀਂ ਆਪਾਂ ਮਸ਼ੀਨ ਕੀ ਕਰਨੀ? ਜਿਹੜੇ 2-4 ਹਜ਼ਾਰ ਹੈਗੇ ਸੀ ਘਰ ਵਾਸਤੇ, ਉਹ ਮੋਦੀ ਕਢਾ ਕੇ ਲੈ ਗਿਆ ਨੋਟਬੰਦੀ ਕਰਕੇ। ਦੇਖ ਲਓ ਤੁਸੀਂ ਇਹ ਹਾਲਤ ਕਿ ਉਹਦੇ ਘਰ ਦੇ ਵੀ ਇੰਨੇ ਦੁਖੀ ਆ ਗਏ ਹੋਣਗੇ ਰੋਜ਼ ਵੀ ਸਾਥੋਂ ਨਹੀਂ ਗਿਣੇ ਜਾਂਦੇ, ਰੋਜ਼ ਐਵੇਂ ਥੁੱਕ ਮੁੱਕ ਗਿਆ ਸਾਡਾ ਤਾਂ ਆਪਦੀ ਮਸ਼ੀਨ ਮਸ਼ੂਨ ਮੰਗਾ ਲਾ। ਹੁਣ ਅੰਦਰ ਕੀਤਾ ਬਈ ਜੀ, ਸਜ਼ਾ ਹੋਊਗੀ। ਹੁਣ ਨੋਟ ਗਿਣਨ ਵਾਲੀਆਂ ਮਸ਼ੀਨਾਂ, ਲੋਕ ਨੋਟਾਂ ਨੂੰ ਤਰਸੀ ਜਾਂਦੇ ਆ, ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਅਗਲੇ ਢੰਗ ਦੀ ਰੋਟੀ ਪੱਕੂ ਜਾਂ ਨਾ। ਇਹ ਨੋਟ ਗਿਣਨ ਵਾਲੀਆਂ ਮਸ਼ੀਨਾਂ ਰੱਖਦੇ ਘਰੇ ਯਾਰ, ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ। ਇਹ ਗੱਲ ਮੈਂ ਤੁਹਾਨੂੰ ਕਹਿ ਦਿੰਦਾ। ਆ ਤੁਸੀਂ ਹੁਣ ਮੈਨੂੰ ਸਾਥ ਦੇ ਦਿਓ ਮੇਰਾ, ਆ 13-0 ਕਰ ਦਿਓ। 4 ਜੂਨ ਤੋਂ ਬਾਅਦ ਜੋ ਨਜ਼ਾਰੇ ਪੰਜਾਬ ਨੂੰ ਔਰ ਪੰਜਾਬ ਦੇ ਵਿਕਾਸ ਵਾਸਤੇ ਮੈਂ ਸੋਚੀ ਬੈਠਾ, 5 ਸਾਲਾਂ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਸੋਨੇ ਦੀ ਚਿੜੀ ਬਣਿਆ ਦਿਖਾ ਦੂੰਗਾ ਪੰਜਾਬ ਨੂੰ ਮੈਂ ਤੁਹਾਨੂੰ। ਲੈਟ ਮੱਥੇ ਲੱਗਦੀ ਹੈ, 2 ਵੇਲਿਆਂ ਦਾ ਇੱਕ ਵੇਲਾ ਰਹਿ ਰਸਤਾ ਵੇਲਾ, ਮੈਂ ਝੂਠ ਨਹੀਂ ਬੋਲਦਾ। 32 ਦੰਦ ਨੇ, ਮੈਂ ਪਹਿਲਾਂ ਵੀ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਉਦੋਂ ਹੱਸਦੇ ਸੀ, ਹੁਣ ਲੱਗਦਾ ਨਾ ਝੋਨਾ ਮੋਟਰਾਂ ਬੰਦ ਕਰਕੇ। ਮੈਂ ਪੁੱਛਿਆ ਬਿਜਲੀ ਦੇ ਅਫਸਰਾਂ ਨੂੰ, ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟਿਆਂ ਨਾਲ ਜਿਹੜੀ ਪੂਰਾ ਪਾਣੀ ਲੱਗ ਜਾਂਦਾ, ਉਹ ਵੀ 8 ਘੰਟੇ ਵੀ ਟੁੱਟਵੇਂ, 2 ਘੰਟੇ ਫਿਰ ਵਿੱਚੋਂ ਛੱਡਤਾ, ਫਿਰ 2 ਘੰਟੇ, ਫਿਰ ਘੰਟੇ ਦਾ ਗੈਪ। ਮੈਂ ਕਿਹਾ ਉਸੇ ਕਿਆਰੇ 'ਚ ਵਾਰ ਵਾਰ ਜਾਈ ਜਾਂਦਾ। ਇਹ ਮੀਟਿੰਗ ਕਿੱਥੇ ਹੋਈ ਵੀ 8 ਘੰਟਿਆਂ ਵਾਲੀ? ਤੁਸੀਂ 9 ਕਿਉਂ ਨਹੀਂ ਕੀਤੇ, 7 ਕਿਉਂ ਨਹੀਂ ਕੀਤੇ? ਅਫਸਰ ਮੈਨੂੰ ਕਹਿੰਦੇ ਜੀ ਇਹ ਸੈਕਟਰੀ ਲੈਵਲ 'ਤੇ ਮੀਟਿੰਗ ਹੋਤੀ ਹੈ, ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ, ਵਹਾਂ ਪੇ ਡਿਸਾਈਡ ਕੀਆ ਗਿਆ ਥਾ। ਮੈਂ ਕਿਹਾ ਕਦੇ ਨਾਕਾ ਲੈਵਲ 'ਤੇ ਮੀਟਿੰਗ ਹੋਈ ਹੈ? ਕਹਿੰਦੇ ਯੇ ਕਿਆ ਹੋਤਾ ਹੈ ਨਾਕਾ? ਮੈਂ ਕਿਹਾ ਨਾਕਾ ਨਹੀਂ ਨੱਕਾ। ਕਹਿੰਦੇ ਯੇ ਕਿਆ ਹੋਤਾ ਹੈ ਸਰ? ਮੈਂ ਕਿਹਾ ਨੱਕਾ ਹੁੰਦਾ ਜਿਹਦੇ ਨਾਲ ਕਿਆਰੇ ਨੂੰ ਪਾਣੀ ਜਾਂਦਾ, ਉੱਥੇ ਬਹਿ ਕੇ ਕਦੇ ਮੀਟਿੰਗ ਕੀਤੀ ਹੈ? ਕਹਿੰਦੇ ਨਹੀਂ। ਮੈਂ ਕਿਹਾ ਓਕੇ, ਨੱਕਾ ਲੈਵਲ 'ਤੇ ਮੀਟਿੰਗ ਕਰੇਂਗੇ ਇੱਕ। ਉਹ ਮੈਂ ਕਿਹਾ ਤੁਸੀਂ 11-12 ਘੰਟੇ ਬਿਜਲੀ ਦਿਓ, ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਦੇ ਕਿਆਰੇ ਭਰ ਕੇ ਵੱਟਾਂ ਤੋੜ ਲੂਗਾ, ਜਦੋਂ ਉਹਦਾ ਕਿਆਰਾ ਭਰ ਗਿਆ ਮੋਟਰ ਬੰਦ ਕਰ ਦੂਗਾ, ਅਗਲੇ ਨੇ ਆ ਕੇ ਫੇਰ ਚਲਾ ਲੂਗਾ, ਤੁਹਾਡੀ ਬਿਜਲੀ ਬਚੂਗੀ। ਉਹੀ ਗੱਲ ਹੋਈ ਹੈ ਵੀਰੋ, ਹੁਣ ਬਿਜਲੀ ਘੱਟ ਲੱਗਦੀ ਹੈ ਕਿਉਂਕਿ ਮੈਨੂੰ ਪਤਾ ਨਾ ਜਦੋਂ ਖਾਲ ਮਰ ਜਾਂਦਾ ਫਿਰ ਉਸੇ ਕਿਆਰੇ 'ਚ ਫੇਰ ਜਾਂਦਾ, ਬਾਕੀ ਆਪਾਂ ਤਾਂ ਉਈ ਕੰਨੀ ਵਾਲੇ ਕਿਆਰੇ ਹਾਂ, ਆਪਾਂ ਤਾਂ ਸੁੱਕੇ ਰਹਿ ਜਾਂਦੇ ਹਾਂ ਜਾਂ ਵੱਧ ਆ ਜਾਂਦਾ। ਇਹਨਾਂ ਨੂੰ ਕੀ ਪਤਾ ਕੰਨੀ ਵਾਲੇ ਕਿਆਰਿਆਂ ਦਾ? ਕਦੇ ਬਰੋਜੇ ਲਾਏ ਹੁਣ ਪਟਿਆਂ ਨੂੰ ਤਾਂ ਪਤਾ ਲੱਗੇ ਇਹਨਾਂ ਨੂੰ? ਇੱਧਰ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ, 2-3 ਵਾਰੀ ਤਾਂ ਆਪਣੇ ਸਕੇ ਬਾਪੂ ਨੂੰ ਕਹਿ ਗਿਆ ਮੇਰੇ ਪਿਤਾ ਸਮਾਨ ਹੈ, ਉਹਨੂੰ ਉੱਠ ਕੇ ਕਹਿਣਾ ਪੈਂਦਾ ਸੀ ਸਮਾਨ ਨਹੀਂ ਹੋਏ ਪਿਤਾ ਹੀ ਆ, ਉਹਨਾਂ ਨੂੰ ਕੀ ਪਤਾ ਹੈ? ਸੋ ਵੀਰੋ, 1 ਰੁਪਈਏ ਦਾ ਇਲਜ਼ਾਮ ਲਾ ਦਿਓ, 2.25 ਸਾਲ ਲੱਗੇ ਮੁੱਖ ਮੰਤਰੀ ਬਣਿਆ ਨੂੰ, ਪੈਸੇ ਕਮਾਉਣੇ ਹੁੰਦੇ ਫਿਲਮਾਂ 'ਚੋਂ ਕਮਾ ਲੈਂਦਾ, ਟੈਲੀਵਿਜ਼ਨਾਂ 'ਚੋਂ ਕਮਾ ਲੈਂਦਾ, ਕਰੋੜਾਂ ਰੁਪਈਆ ਦਿੰਦੇ ਨੇ, ਅੱਜ ਵੀ ਕਹਿੰਦੇ ਨੇ। ਮੈਂ ਕਿਹਾ ਨਾ ਬਈ, ਹੁਣ ਤਾਂ ਲੇਖੇ ਲਾਤੀ ਲੋਕਾਂ ਦੇ, ਲੋਕਾਂ ਨੇ ਮੇਰੇ ਲੇਖੇ ਲਾਤੇ ਆਪਦੇ, ਐਡਾ ਵੱਡਾ ਮੈਨੂੰ ਸਮਰਥਨ ਦੇ ਕੇ ਐਡੇ ਵੱਡੇ ਅਹੁਦੇ 'ਤੇ ਬਿਠਾ ਤਾ, ਇਹ ਤਾਂ ਮੈਂ 6 ਜਨਮ ਕਿਤੇ ਹਰੇਕ ਸਾਹ ਬਾਅਦ ਵੀ ਧੰਨਵਾਦ ਕਹੀ ਜਾਵਾਂ ਤਾਂ ਵੀ ਨਹੀਂ ਕਰਜ਼ਾ ਲੈਣਾ, ਮੈਂ ਨਹੀਂ ਆਉਂਦਾ ਬਈ ਹੁਣ ਫਿਲਮਾਂ 'ਚ, ਮੈਂ ਤਾਂ ਲੋਕਾਂ ਦੇ ਲੇਖੇ ਲੱਗ ਗਿਆ। 1 ਰੁਪਈਏ ਦਾ 2.25 ਸਾਲਾਂ 'ਚ ਇਲਜ਼ਾਮ ਲਾ ਦਿਓ, ਭਗਵੰਤ ਮਾਨ ਨੇ ਰੁਪਈਆ ਖਾ ਲਿਆ ਯਾਰ, 1 ਰੁਪਈਆ ਖਾ ਲਿਆ, 1 ਰੁਪਈਆ ਵੀਰੋ,
ਇੱਕ ਮੈਂ ਤੁਹਾਨੂੰ ਛੋਟੀ ਜਿਹੀ ਕਹਾਣੀ ਸੁਣਾਉਣਾ। ਜੇ ਮੈਂ ਕਿਤੇ ਹੁਣ ਤੁਸੀਂ ਮੇਰੇ 'ਤੇ ਯਕੀਨ ਕਰਦੇ ਹੋ, ਮੇਰੀ ਸਹੁੰ ਨਹੀਂ ਖਾਂਦੇ, ਮੈਨੂੰ ਰੋਜ਼ ਲੋਕ ਮਿਲਦੇ ਨੇ ਵੀਰੇ ਤੇਰੀ ਸਹੁੰ ਨਹੀਂ ਖਾਂਦੇ ਯਾਰ, ਵੀ ਤੂੰ ਇਮਾਨਦਾਰ ਹੈ ਯਾਰ, ਤੂੰ ਸਾਨੂੰ ਬਹੁਤ ਵਧੀਆ। ਮੇਰੇ ਮੈਨੂੰ ਇੱਕ ਕਹਾਣੀ ਸੁਣਾਈ ਇੱਕ ਬੰਦੇ ਨੇ ਆ ਕੇ, ਵੀ ਜੇ ਕਿਤੇ ਮੈਂ ਦਿਲ ਤੋੜਤਾ ਤੁਹਾਡਾ ਫਿਰ ਕੀ ਹਾਲ ਹੋਊਗਾ। ਇੱਕ ਸਾਧ ਸੀ ਕਿਸੇ ਪਿੰਡ 'ਚ, ਉਹਦੇ ਕੋਲ ਬਹੁਤ ਮਹਿੰਗਾ ਘੋੜਾ ਸੀ, ਬਹੁਤ ਰੇਅਰੈਸਟ ਆਫ ਰੇਅਰ, ਜਿਹੜੀਆਂ ਨਸਲਾਂ ਖਤਮ ਹੋ ਗਈਆਂ ਸੀ ਉਸ ਨਸਲ ਦਾ ਘੋੜਾ ਸੀ, ਚਿੱਟੇ ਰੰਗ ਦਾ। ਡਾਕੂਆਂ ਨੂੰ ਪਤਾ ਲੱਗ ਗਿਆ ਵੀ ਸਾਧ ਕੋਲ ਘੋੜਾ ਹੈ, ਡਾਕੂਆਂ ਦਾ ਸਰਦਾਰ ਕਹਿੰਦਾ ਸਾਧੂ ਮਹਾਤਮਾ ਬੰਦਾ, ਖੂਨ ਖਰਾਬਾ ਕਾਹਨੂੰ ਕਰਨਾ, ਐਂ ਕਰੋ ਉਹਨੂੰ ਪੁੱਛ ਲਓ ਕਿੰਨੇ ਪੈਸੇ ਮੰਗਦਾ, ਘੋੜਾ ਖਰੀਦਣਾ ਆਪਾਂ ਨੇ। ਡਾਕੂ ਭੇਜਤਾ ਇੱਕ, ਉਹ ਕਹਿੰਦਾ ਬਾਬਾ ਜੀ ਆਹ ਘੋੜਾ ਕਿੰਨੇ ਦਾ ਵੇਚਣਾ? ਕਹਿੰਦਾ ਮੈਂ ਵੇਚਣਾ ਹੀ ਨਹੀਂ, ਮੈਂ ਤਾਂ ਆਪ ਪਾਲਿਆ, ਛੋਟਾ ਜਿਹਾ ਬਛੇਰਾ ਸੀ ਇਹ। ਕਹਿੰਦਾ ਬਾਬਾ 20 ਲੱਖ ਲੈਣਾ? ਕਹਿੰਦਾ ਨਾ ਮੈਂ ਵੇਚਣਾ ਹੀ ਨਹੀਂ, ਤੂੰ ਰੇਟ ਕਿਉਂ ਦੱਸੀ ਜਾਂਦਾ? ਕਹਿੰਦਾ 50 ਲੱਖ 'ਤੇ ਗੱਲ ਨਿਬੇੜੀਏ। ਕਹਿੰਦਾ ਨਾ, ਹੁਣ ਇਹ ਦੇਖ ਲਿਓ ਕਿ ਮੇਰੇ ਨਾਲ ਕਿਵੇਂ ਜੁੜੀ ਹੋਈ ਹੈ ਗੱਲ। ਕਹਿੰਦਾ ਨਾ। ਉਹ ਕਹਿੰਦਾ ਬਾਬਾ 1 ਕਰੋੜ ਰੁਪਈਏ 'ਤੇ ਗੱਲ ਨਿਬੇੜ, ਡਾਕੂ ਬਘੇਲ ਸਿੰਘ ਵੱਲੋਂ ਆਇਆ। ਉਹ ਕਹਿੰਦਾ ਜਿਹਦੇ ਵੱਲੋਂ ਮਰਜ਼ੀ ਆਇਆ, ਜਦੋਂ ਮੈਂ ਘੋੜਾ ਵੇਚਣਾ ਹੀ ਨਹੀਂ। ਚੱਲ ਬਾਬਾ ਕਹਿੰਦਾ ਤੂੰ ਗੱਲਾਂ 'ਚੋਂ ਗੱਲ ਛੱਡ, 2 ਕਰੋੜ 'ਤੇ ਮੈਨੂੰ ਫੜਾ ਇਹਦੀਆਂ ਬਾਗਾਂ। ਉਹ ਕਹਿੰਦਾ ਮੈਂ ਵੇਚਣਾ ਹੀ ਨਹੀਂ। ਜਦੋਂ ਡਾਕੂ ਵਾਪਸ ਚਲਾ ਗਿਆ, ਉਹਨੇ ਜਾ ਕੇ ਦੱਸਤਾ, ਕਹਿੰਦਾ ਜੀ 2 ਕਰੋੜ ਕਹਿਤਾ ਸੀ, ਮੈਂ ਤਾਂ ਉਹਦਾ ਵੇਚਦਾ ਨਹੀਂ, ਬਹੁਤ ਜਿੱਦੀ ਸਾਧ ਹੈ। ਚੱਲ ਕਹਿੰਦਾ ਕੋਈ ਗੱਲ ਨਹੀਂ। ਕਿਤੇ 5-7 ਦਿਨਾਂ ਬਾਅਦ ਉਸ ਬਾਬੇ ਨੂੰ, ਉਸ ਸਾਧੂ ਨੂੰ ਸ਼ਹਿਰ ਜਾਣਾ ਪੈ ਗਿਆ। ਘੋੜੇ 'ਤੇ ਬੈਠਾ ਸ਼ਹਿਰ ਜਾਵੇ, ਰਾਹ 'ਚ ਇੱਕ ਬੁੜਾ ਅੰਨ ਕੁੱਬ ਪਿਆ ਹੋਇਆ, ਹੱਥ 'ਚ ਸੋਟੀ ਫੜੀ ਹੋਈ ਬਿਮਾਰ ਬੁੜਾ ਤੁਰਿਆ ਜਾਵੇ, ਕੰਨਾਂ ਤੋਂ ਸੁਣਦਾ ਸੀ, ਅੱਖਾਂ ਤੋਂ ਅੰਨਾ ਸੀ। ਉਹ ਕਹਿੰਦਾ ਭਾਈ ਮੈਨੂੰ ਘੋੜੇ ਦੀ ਪੌੜ ਦੀ ਆਵਾਜ਼ ਸੁਣੀ ਹੈ, ਅੱਖਾਂ ਤੋਂ ਤਾਂ ਮੈਨੂੰ ਦਿਖਦਾ ਨਹੀਂ, ਕੋਈ ਘੋੜ ਸਵਾਰ ਜਾ ਰਿਹਾ ਸ਼ਹਿਰ ਵੱਲ ਨੂੰ, ਜੇ ਕਿਤੇ ਮੈਨੂੰ ਨਾਲ ਲੈ ਜੇ ਮੈਂ ਡਾਕਟਰ ਦੇ ਦਵਾਈ ਲੈ ਲੂੰਗਾ, ਮੈਂ ਬਚ ਜੂੰਗਾ, ਪਰ ਜੇ ਮੈਂ ਤੁਰ ਕੇ ਜਾਣਾ ਪੈ ਗਿਆ ਮੈਨੂੰ ਲੱਗਦਾ ਨਹੀਂ ਮੈਂ ਸ਼ਹਿਰ ਪਹੁੰਚੂੰਗਾ, ਮੈਂ ਰਾਹ 'ਚ ਹੀ ਮਰ ਜੂੰਗਾ। ਉਹ ਬਾਬਾ ਸਾਧੂ ਸੀਗਾ ਤਾਂ ਸਾਧੂ ਮਹਾਤਮਾ ਤਾਂ ਕਰਨੀ ਵਾਲੇ ਹੁੰਦੇ ਆ। ਉਹ ਉਤਰ ਗਿਆ, ਕਹਿੰਦਾ ਬਾਬਾ ਜੀ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਬੈਠੋ, ਮੈਂ ਫਿਰ ਤੁਹਾਡੇ ਪਿੱਛੇ ਬੈਠ ਕੇ ਘੋੜਾ ਮੈਂ ਉਹਨੂੰ ਚਲਾਊਂਗਾ। ਉਹ ਬੁੜੇ ਨੂੰ ਉੱਤੇ ਬਿਠਾਇਆ, ਬੁੜੇ ਨੇ ਮਾਰੀ ਅੱਡੀ ਘੋੜੇ 'ਤੇ, ਘੋੜਾ 100 ਦੀ ਸਪੀਡ 'ਤੇ ਗਾਹਾਂ ਜਾ ਕੇ 100 ਮੀਟਰ ਖੜਾ ਕੇ ਘੋੜੇ ਦਾ ਮੂੰਹ ਇੱਧਰ ਕਰਕੇ ਕਹਿੰਦਾ ਗੱਲ ਸੁਣੋ ਏ ਸਾਧਾ, ਕੋਈ ਅੰਨਾ ਉੰਨਾ ਨਹੀਂ ਮੈਂ, ਕੋਈ ਬਿਮਾਰ ਬਮੂਰ ਨਹੀਂ ਮੈਂ, ਕੋਈ ਬੁੜਾ ਬੜਾ ਨਹੀਂ, ਕੋਈ ਕੁੱਬ ਨਹੀਂ ਪਿਆ ਹੋਇਆ, ਮੈਂ ਉਸੇ ਡਾਕੂ ਦਾ ਬੰਦਾ। ਤੈਨੂੰ 2 ਕਰੋੜ ਦਿੰਦੇ ਸੀ, ਲਿਆ ਨਹੀਂ ਨਾ ਤੂੰ, ਹੁਣ ਤੈਨੂੰ 2 ਕਰੋੜ ਵੀ ਨਹੀਂ ਮਿਲਣਾ, ਘੋੜਾ ਵੀ ਨਹੀਂ ਮਿਲਣਾ। ਉਹ ਸਾਧੂ ਕਹਿੰਦਾ ਵੀ ਦੇਖੋ ਘੋੜਾ ਤਾਂ ਹੁਣ ਗਿਆ, ਘੋੜਾ ਤਾਂ ਉਸੇ ਦੀ ਹੋਊਗਾ ਜਿਹਦੀਆਂ ਹੱਥ 'ਚ ਉਹਦੀਆਂ ਬਾਗਾਂ ਨੇ, ਘੋੜਾ ਤਾਂ ਹੁਣ ਤੁਹਾਡੇ ਕਬਜ਼ੇ 'ਚ ਆ ਗਿਆ, ਵਧੀਆ ਚਲੋ ਭਾਈ। ਪਰ ਕਹਿੰਦਾ ਮੇਰੀ ਇੱਕ ਬੇਨਤੀ ਹੈ। ਕਹਿੰਦਾ ਕੀ? ਕਿਰਪਾ ਕਰਕੇ ਆ ਕਹਾਣੀ ਦੱਸਿਓ ਨਾ ਸਾਰੀ, ਵੀ ਤੁਸੀਂ ਮੈਥੋਂ ਘੋੜਾ ਕਿਵੇਂ ਖੋਇਆ, ਗਰੀਬ ਬੁੜਾ ਅੰਨਾ ਬਿਮਾਰ ਬਣ ਕੇ ਖੋਇਆ, ਇਹ ਦੱਸਿਓ ਨਾ ਕਿਸੇ ਨੂੰ। ਉਹ ਹੱਸ ਪਿਆ, ਕਹਿੰਦਾ ਉਹ ਬਹੁਤ ਸਾਦਾ, ਇਹਦੇ ਨਾਲ ਕੀ ਫਰਕ ਪੈਂਦਾ? ਕਹਿੰਦਾ ਬਹੁਤ ਫਰਕ ਪੈਂਦਾ, ਮੇਰਾ ਘੋੜਾ ਤਾਂ ਗਿਆ, ਪਰ ਕਹਿੰਦਾ ਜੇ ਤੁਸੀਂ ਦੱਸਤਾ ਨਾ ਫਿਰ ਭਵਿੱਖ ਦੇ ਵਿੱਚ ਲੋਕ, ਫਿਊਚਰ 'ਚ ਲੋਕ ਸੱਚੀ ਮੁੱਚੀ ਦੇ ਅੰਨਿਆਂ 'ਤੇ, ਸੱਚੀ ਮੁੱਚੀ ਦੇ ਬਿਮਾਰਾਂ 'ਤੇ, ਸੱਚੀ ਮੁੱਚੀ ਦੇ ਬਜ਼ੁਰਗਾਂ 'ਤੇ ਯਕੀਨ ਕਰਨੋਂ ਹਟ ਜਾਣਗੇ ਯਾਰ, ਵੀ ਕਿਤੇ ਉਹ ਡਾਕੂ ਹੀ ਨਾ ਹੋਵੇ ਕਿਤੇ ਉਹ। ਸੋ ਵੀਰੋ ਜਿੱਦੇ ਮੈਂ ਰਿਸ਼ਵਤ ਲੈਂਦਾ ਫੜਿਆ ਗਿਆ ਨਾ, ਜਾਂ ਮੈਂ ਕੋਈ ਤੁਹਾਡਾ ਦਿਲ ਤੋੜਤਾ, ਫਿਰ ਤੁਹਾਡਾ ਯਕੀਨ ਹੀ ਉੱਠ ਜੂ, ਛੱਡੋ ਯਾਰ, ਭਗਵੰਤ ਮਾਨ ਵੀ ਇਹੋ ਜਿਹਾ ਨਿਕਲਿਆ, ਫਿਰ ਸੱਚੀ ਮੁੱਚੀ 'ਤੇ ਕਿਸੇ 'ਤੇ ਯਕੀਨ ਨਹੀਂ ਕਰਨਾ ਤੁਸੀਂ।
ਸੋ ਮੇਰੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਹ ਕਿ ਮੈਂ ਤੁਹਾਡਾ ਯਕੀਨ ਕਾਇਮ ਰੱਖਣਾ। ਉਹ ਕਾਇਮ ਮੈਂ ਤਾਂ ਰੱਖੂੰਗਾ ਜੇ ਤੁਸੀਂ ਮੇਰਾ ਸਾਥ ਦੇ ਦਿਓਗੇ। ਬਸ ਸੋ ਵੀਰੋ, ਆਪਾਂ ਦੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਪੰਜਾਬ ਆਪਣੇ ਕੋਲ ਹੈ। ਕੇਜਰੀਵਾਲ ਨੂੰ ਅੰਦਰ ਕਰਕੇ ਸੋਚਦੇ ਸੀ ਸ਼ਾਇਦ ਪਾਰਟੀ ਦੀ ਆਵਾਜ਼ ਬੰਦ ਕਰ ਦਾਂਗੇ। ਕੇਜਰੀਵਾਲ ਇੱਕ ਬੰਦਾ ਨਹੀਂ, ਇੱਕ ਸੋਚ ਹੈ, ਉਹਨੂੰ ਤਾਂ ਅੰਦਰ ਕਰ ਦੋਗੇ। ਉਹਦੀ ਸੋਚ ਵਾਲੇ ਬੰਦਿਆਂ ਨੂੰ ਕਿੱਥੋਂ ਗ੍ਰਿਫਤਾਰ ਕਰ ਲਓਗੇ, ਕਿੱਥੋਂ ਕਿੱਥੋਂ ਫੜ ਲਓਗੇ ਤੁਸੀਂ? ਕੱਲ੍ਹ ਨੂੰ ਰੱਬ ਮਿਹਰ ਕਰੇ, ਸ਼ੇਰ ਪਿੰਜਰੇ 'ਚੋਂ ਬਾਹਰ ਆ ਰਿਹਾ ਕੱਲ੍ਹ ਨੂੰ। ਅਸੀਂ ਨਿਭਾਤੀ ਜ਼ਿੰਮੇਵਾਰੀ, ਅਸੀਂ 12-12 ਘੰਟੇ ਦੀ ਬਜਾਏ 15-15 ਘੰਟੇ ਕੰਮ ਕਰ ਲਾਂਗੇ। ਪਰ ਵੀਰੋ, ਸੰਕਟ ਵੇਲੇ ਜਿਹੜਾ ਬੰਦਾ ਖੜਦਾ, ਵਫਾਦਾਰੀਆਂ ਉਹਦੀ ਪਰਖੀਆਂ ਜਾਂਦੀਆਂ ਨੇ ਸੰਕਟ ਵੇਲੇ। ਉਹ ਸੁੱਖ 'ਚ ਤਾਂ ਹਰੇਕ ਹੀ ਨਾਲ ਹੁੰਦਾ, ਉਹ ਜਿਹੜਾ ਦੁੱਖ 'ਚ ਨਾਲ ਖੜਦਾ ਨਾ, ਉਹੀ ਪਰਖਿਆ ਜਾਂਦਾ। ਜਿਵੇਂ ਤੁਸੀਂ ਹੋ, ਸਾਰੇ ਪਰਖੇ ਹੋਏ ਹੋ ਤੁਸੀਂ, ਤੁਹਾਨੂੰ ਹੁਣ ਪਰਖਣ ਦੀ ਲੋੜ ਨਹੀਂ। ਪਾਰਟੀ 'ਤੇ ਬਹੁਤ ਆਪਣੇ ਪੰਜਾਬ 'ਚ ਡਿੱਕ ਡੋਲੇ ਖਾਧੇ, ਤੁਸੀਂ ਨਾਲ ਖੜੇ ਰਹੇ, ਤੁਸੀਂ ਅਸਲੀ ਹੋ, ਔਰਗੈਨਿਕ ਹੋ। ਮੈਂ ਤੁਹਾਨੂੰ ਸਤਿਕਾਰ ਕਰਦਾ, ਥੋੜ੍ਹਾ ਸਨਮਾਨ ਕਰਦਾ, ਸਜਦਾ ਕਰਦਾ। ਵੀਰੋ, ਮੈਨੂੰ ਪੱਤਰਕਾਰ ਕਹਿੰਦੇ ਵੀ ਦੇਸ਼ ਕਾ ਕਿਤਨਾ ਨੁਕਸਾਨ ਹੋ ਗਿਆ ਹੋਗਾ ਭ੍ਰਿਸ਼ਟਾਚਾਰੀਓ ਕੀ ਵਜ੍ਹਾ ਸੇ। ਮੈਂ ਕਿਹਾ ਨੁਕਸਾਨ ਕਹਿੰਦਾ, ਹਾਂ ਬਤਾਈਏ। ਯੇ ਭ੍ਰਿਸ਼ਟਾਚਾਰੀ ਜੋ ਹੈ, ਪਿਛਲੇ 70 ਸਾਲ ਸੇ ਜੋ ਦੇਸ਼ ਪਰ ਰਾਜ ਕਰ ਰਹੇ ਹੈ, ਇਨਕੀ ਵਜ੍ਹਾ ਸੇ ਕਿਤਨਾ ਨੁਕਸਾਨ ਹੋ ਗਿਆ ਹੋਗਾ। ਮੈਂ ਕਿਹਾ ਬੜਾ ਔਖਾ ਜਿਹਾ ਸਵਾਲ ਪੁੱਛ ਲਿਆ ਯਾਰ। ਮੈਂ ਕਿਹਾ ਵੀ ਗੱਲ ਇਹ ਆ, ਸਾਡੇ ਪਿੰਡ ਕਸਤੂਰੀ ਲਾਲ ਬਾਣੀ ਦੀ ਦੁਕਾਨ ਹੈ, ਲੋਹੜੀ ਵਾਲੇ ਦਿਨ ਸੀ, ਦੁਕਾਨ 'ਚ ਚੋਰੀ ਹੋ ਗਈ ਰਾਤ ਨੂੰ, ਕੋਈ ਪਾੜ ਲਾ ਕੇ ਗੱਲਾਂ ਗੁੱਲਾਂ ਚੱਕ ਕੇ ਲੈ ਗਏ। ਸਵੇਰੇ ਕਸਤੂਰੀ ਨੇ ਪੁਲਿਸ 'ਚ ਰਿਪੋਰਟ ਲਿਖਾਤੀ, ਦੁਕਾਨ ਤਾਂ ਖੋਲ੍ਹਣੀ ਸੀ, ਲੋਹੜੀ ਵਾਲੇ ਦਿਨ ਸੀ, ਐਂ ਰਿਓੜੀਆਂ ਵਾਲੀ ਬੋਰੀ ਜੀ ਐਂ ਮੋੜ ਕੇ ਰੱਖਤੀ, ਗੱਚਕ ਰੱਖਤੀ, ਗੁੜ ਦੀ ਵੀ ਤਿਲਾਂ ਦੀ ਵੀ ਐਂ ਗੱਚਕ ਜੀ ਰੱਖਤੀ। ਪਿੰਡ 'ਚ ਪਤਾ ਲੱਗ ਗਿਆ ਭਾਈ ਰਾਤ ਕਸਤੂਰੀ 'ਤੇ ਚੋਰੀ ਹੋ ਗਈ। ਪਿੰਡ ਦੇ ਲੋਕ ਅਫਸੋਸ ਕਰਨ ਆਉਣ ਲੱਗ ਗਏ, ਪਤਾ ਲੈਣ ਆਉਣ ਲੱਗ। ਜਿਹੜਾ ਆਇਆ ਕਰੇ ਰਿਓੜੀਆਂ ਵਾਲੀ ਬੋਰੀ 'ਚੋਂ ਮੁੱਠੀ ਭਰ ਕੇ ਦੋ ਕੁ ਮੂੰਹ 'ਚ ਪਾ ਕੇ ਪੁੱਛ ਲਿਆ ਕਰੇ। ਕਸਤੂਰੀ ਬਹੁਤ ਮਾੜਾ ਹੋ ਗਿਆ ਯਾਰ, ਬਹੁਤ ਮਾੜਾ ਹੋ ਗਿਆ। ਮੈਨੂੰ ਤਾਂ ਜਦੋਂ ਪਤਾ ਲੱਗਿਆ, ਮੈਂ ਤਾਂ ਉਹਦੀ ਫਿਰ ਮੈਂ ਚੱਲ ਜਾ ਕੇ ਆਈਏ। ਜਿਹੜਾ ਆਇਆ ਕਰੇ ਗੱਚਕ ਚੱਕ ਕੇ ਮੂੰਹ 'ਚ ਪਾ ਕੇ ਕਹਿਦਾ ਕਰੇ, ਕਸਤੂਰੀ ਯਾਰ ਬਹੁਤ ਅਫਸੋਸ ਹੋਇਆ ਯਾਰ। ਅੱਧਾ ਪਿੰਡ ਪਤਾ ਲੈ ਗਿਆ, ਅੱਧਾ ਪਿਛਲੇ ਦੁਪਹਿਰ ਸਰਪੰਚ ਵੀ ਆ ਗਿਆ, ਬਾਹਰ ਗਿਆ ਹੋਇਆ ਸੀ, ਉਹ ਕਹਿੰਦਾ ਮੈਂ ਵੀ ਜਾਇਆ ਵਾਂ। ਸਰਪੰਚ ਨੇ ਰਿਓੜੀਆਂ ਦੀ ਭਰੀ ਮੁੱਠੀ ਲਾਲੇ ਦੇ ਨਾਲ ਗੱਦੀ 'ਤੇ ਬਹਿ ਗਿਆ, 3-4 ਰਿਓੜੀਆਂ ਖਾ ਕੇ ਦੋ ਕੁ ਮੂੰਹ 'ਚ ਪਾ ਕੇ ਕਹਿੰਦਾ ਬਹੁਤ ਮਾੜੀ ਗੱਲ ਹੋਈ ਯਾਰ ਕਸਤੂਰੀ। ਕਸਤੂਰੀ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਲਾਲ ਕਹਿੰਦਾ, ਸਰਪੰਚ ਸਾਹਿਬ ਅੱਧਾ ਪਿੰਡ ਤਾਂ ਪਤਾ ਲੈ ਗਿਆ, ਅੱਧਾ ਹਜੇ ਆਊ, ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਓੜੀਆਂ ਦੀ ਮੁੱਠੀ ਭਰ ਲੈਂਦਾ, ਮੂੰਹ 'ਚ ਪਾ ਕੇ ਰਿਓੜੀਆਂ ਮੈਨੂੰ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਆਥਣੇ ਜੇ ਜਦੋਂ ਸਾਰਾ ਪਿੰਡ ਪਤਾ ਲੈ ਗਿਆ ਉਦੋਂ ਬਾਅਦ ਹਿਸਾਬ ਲਾਵਾਂਗੇ ਜੀ। ਮੈਂ ਕਿਹਾ ਨੁਕਸਾਨ ਤਾਂ ਹਜੇ ਚੱਲੀ ਜਾਂਦਾ, ਦੇਸ਼ ਦਾ ਕਿੰਨਾ ਨੁਕਸਾਨ ਹੋ ਗਿਆ, ਨੁਕਸਾਨ ਤਾਂ ਚੱਲੀ ਜਾਂਦਾ। ਇਹਦਾ ਜਦੋਂ ਕੇਜਰੀਵਾਲ ਵਰਗਾ ਇਮਾਨਦਾਰ ਬੰਦਾ ਪ੍ਰਧਾਨ ਮੰਤਰੀ ਬਣਿਆ, ਫਿਰ ਹਿਸਾਬ ਲਾਵਾਂਗੇ ਕਿੰਨਾ ਕੁ ਨੁਕਸਾਨ ਹੋ ਗਿਆ। ਔਰ ਐਤਕੀ ਮੈਂ ਤੁਹਾਨੂੰ ਦੱਸ ਦਿੰਦਾ, ਦੋ ਰਾਊਂਡ ਹੋ ਗਏ, 190-92 ਵੋਟਾਂ, 190-92 ਸੀਟਾਂ 'ਤੇ ਵੋਟਾਂ ਪੈ ਗਈਆਂ, ਕੱਲ੍ਹ ਨੂੰ ਨੇ ਬਾਕੀ 92 'ਤੇ। ਵੀਰੋ, ਮੈਂ ਸਾਰੇ ਦੇਸ਼ ਜਾ ਕੇ ਆਇਆ, ਇਸ ਵਾਰ ਇਹ ਕਹਿੰਦੇ ਨਾ 400 ਪਾਰ, ਇੱਥੇ ਬੇੜਾ ਪਾਰ ਨਹੀਂ ਹੋ ਰਿਹਾ, ਤੁਸੀਂ 400 ਪਾਰ ਦੀ ਗੱਲ ਕਰ ਰਹੇ ਹੋ। ਸੋ ਇਸ ਕਰਕੇ ਆਮ ਆਦਮੀ ਪਾਰਟੀ ਤੋਂ ਬਿਨਾਂ ਦੇਸ਼ ਦੇ ਵਿੱਚ ਸਰਕਾਰ ਨਹੀਂ ਬਣਨੀ। ਤੁਹਾਡਾ ਰਾਜ ਆ ਰਿਹਾ 4 ਜੂਨ ਨੂੰ, ਤੁਹਾਡਾ ਰਾਜ ਆ ਰਿਹਾ, ਬਸ ਇੱਕ ਇੱਕ ਸੀਟ ਵਾਸਤੇ
ਤੁਹਾਡੇ ਕੋਲ ਕਹਿਣ ਆਇਆ, ਇੱਕ ਸੀਟ ਕਰਕੇ ਨਾ ਕਿਤੇ ਰਹਿ ਜੇ। ਆ ਇਹਨਾਂ ਦੇ ਗਲ 'ਚ ਵੀ ਹਾਰ ਜਿਹੜਾ ਉਹ ਹਾਰਨ ਵਾਲਾ ਪਾਓ ਇਸ ਵਾਰ, ਇਸ ਵਾਰ ਬਠਿੰਡੇ ਵਾਲਿਓ। ਇੱਕ ਸਾਊ ਬੰਦਾ, ਸ਼ਰੀਫ ਬੰਦਾ, ਗੁਰਮੀਤ ਸਿੰਘ ਖੁੱਡੀਆਂ, ਇਮਾਨਦਾਰ ਬੰਦਾ, ਖਾਨਦਾਨੀ ਬੰਦਾ, ਖੇਤੀਬਾੜੀ ਮੰਤਰੀ ਬਣਾਇਆ ਹੋਇਆ ਮੈਂ ਵੀ, ਅਤੇ ਇਹੋ ਜਿਹੇ ਬੰਦੇ ਜਦੋਂ ਪਾਰਲੀਮੈਂਟ ਜਾ ਕੇ ਬੋਲਣਗੇ ਨਾ, ਤੁਹਾਡੇ ਹੱਕ 'ਚ ਬੋਲਣਗੇ। ਉਹਨਾਂ ਨੂੰ ਪਤਾ ਕਿ ਕਿੰਨਾ ਨੁਕਸਾਨ ਗੁਲਾਬੀ ਸੁੰਡੀ ਕਰਦੀ ਹੈ, ਕਿੰਨਾ ਨੁਕਸਾਨ ਚਿੱਟੀ ਮੱਖੀ ਕਰਦੀ ਹੈ, ਕਿੰਨਾ ਨੁਕਸਾਨ ਨਕਲੀ ਸਪਰੇਆਂ ਕਰਦੀਆਂ ਨੇ, ਸਭ ਪਤਾ। ਮੈਂ ਵੀ ਦੱਸੂੰਗਾ ਪਾਸ ਵੜ ਕੇ ਕਿਵੇਂ ਬੋਲੀਦਾ ਹੁੰਦਾ। ਸੋ ਇਸ ਕਰਕੇ ਇਹਨਾਂ ਦੇ ਪਿੱਛੇ ਨਾ ਲੱਗਿਓ। ਇਹ ਤਾਂ ਹੁਣ ਸੁਖਬੀਰ ਬਾਦਲ ਕਹਿੰਦਾ ਅਸੀਂ ਕਿਸਾਨ ਹੁੰਦੇ ਹਾਂ, ਕਹਿੰਦਾ ਲੈ ਤੁਸੀਂ ਕਦੋਂ ਕਹਿੰਦੇ ਕਿਸਾਨ ਹੋ ਵੀ, ਫਿਰ ਬੱਸਾਂ ਕਿਹਦੀਆਂ ਨੇ ਉਹ, ਫਿਰ ਹੋਟਲ ਕਿਹਦੇ ਨੇ? ਜਦੋਂ ਕਿਸਾਨਾਂ ਦਾ ਜ਼ੋਰ ਹੋ ਗਿਆ ਕਹਿੰਦੇ ਕਿਸਾਨ ਹੁੰਦੇ ਹਾਂ, ਉਹ ਗੱਲ ਹੋ ਗਈ। ਬੱਸ ਘੇਰ ਲਈ ਡਾਕੂਆਂ ਨੇ, ਸਾਰੀ ਬੱਸ ਲੁੱਟ ਲਈ। ਲੁੱਟ ਕੇ ਡਾਕੂਆਂ ਸਰਦਾਰ ਕਹਿੰਦਾ ਲਾਈਨ 'ਚ ਖੜਾ ਕੇ ਇਕੱਲੇ ਇਕੱਲੇ ਨੂੰ ਨਾ ਪੁੱਛ ਕੇ ਗੋਲੀ ਮਾਰੀ। ਚਲੋ ਪਹਿਲੇ ਬੰਦੇ ਨੂੰ ਪੁੱਛਿਆ, ਕਹਿੰਦੇ ਕੀ ਨਾਂ ਹੈ? ਉਹ ਕਹਿੰਦੇ ਰਕੇਸ਼ ਕੁਮਾਰ, ਠੁੜਾਕ ਗੋਲੀ ਮਾਰਤੀ। ਦੂਜੇ ਬੰਦੇ ਨੂੰ ਪੁੱਛਿਆ ਕੀ ਨਾਂ ਹੈ? ਕਹਿੰਦੀ ਬਲਦੇਵ ਸਿੰਘ, ਠੁੜਾਕ ਗੋਲੀ ਮਾਰਤੀ। ਤੀਜੀ ਕੋਈ ਲੇਡੀ ਸੀ, ਮਾਤਾ ਸੀ ਬਜ਼ੁਰਗ, ਕੀ ਨਾਂ ਹੈ ਮਾਤਾ? ਉਹ ਕਹਿੰਦੀ ਪੁਸ਼ਪਾ ਦੇਵੀ। ਡਾਕੂਆਂ ਦਾ ਸਰਦਾਰ ਕਹਿੰਦਾ ਨਾ ਗੋਲੀ ਨਾ ਮਾਰਿਓ, ਮੇਰੀ ਮਾਂ ਦਾ ਨਾਂ ਪੁਸ਼ਪਾ ਸੀ, ਇਹਦਾ ਨਾਂ ਸੁਣ ਕੇ ਨਾ ਮੈਨੂੰ ਬਹੁਤ ਮਮਤਾ ਜਾਗੀ ਹੈ, ਕਿਆ ਮੈਨੂੰ ਪਿਆਰ ਕਰਦੀ, ਛੱਡ ਦਿਓ ਇਹਨੂੰ, ਮਾਫ਼ ਕਰ ਦਿਓ। ਅੱਗੇ ਸੁਖਬੀਰ ਬਾਦਲ ਵਾਲਾ ਖੜਾ ਸੀ, ਉਹਨੂੰ ਕਹਿੰਦਾ ਤੇਰਾ ਕੀ ਨਾਂ ਹੈ? ਕਹਿੰਦਾ ਨਾਂ ਤਾਂ ਮੇਰਾ ਸੁਖਬੀਰ ਹੈ ਜੀ, ਉਹ ਪਿੰਡ 'ਚ ਮੈਨੂੰ ਪੁਸ਼ਪਾ ਦੇਵੀ, ਪੁਸ਼ਪਾ ਦੇਵੀ ਉਹ ਕਹਿੰਦੇ ਨੇ ਸਾਰੇ। ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਮ ਬਦਨਾਮ ਕਰਦਾ ਇਹ। ਸੋ ਇਹ ਉਹ ਨੇ ਇਹ ਟਾਈਮ 'ਤੇ ਪੁਸ਼ਪਾ ਦੇਵੀ ਬਣ ਜਾਂਦੇ ਨੇ, ਜਿਨ੍ਹਾਂ ਦਾ ਜ਼ੋਰ ਹੋਵੇ ਉਹਨਾਂ ਨਾਲ ਰਲ ਜਾਂਦੇ ਨੇ। ਆ ਕੈਪਟਨ ਕੇ, ਕੈਪਟਨ ਅਮਰਿੰਦਰ ਕੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ, ਜਦੋਂ ਕਾਲੀਆਂ ਦਾ ਰਾਜ ਸੀ ਕਾਲੀਆਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਤਾਂ ਭਾਜਪਾ ਨਾਲ, ਕਦੇ ਲੋਕਾਂ ਨਾਲ ਖੜੇ ਇਹ? ਲੋਕਾਂ ਨਾਲ ਖੜੇ ਕਦੇ ਨਾ। ਸੋ ਵੀਰੋ ਅੱਜ ਤਾਂ ਤੁਹਾਡੇ ਨਾਲ ਨਾ ਤੁਹਾਡੇ ਵਰਗੇ ਹਾਂ, ਤੁਸੀਂ ਐਡੇ ਐਡੇ ਤਖਤਾਂ 'ਤੇ ਬਿਠਾ ਤਾ, ਉੱਥੇ ਜਾ ਕੇ ਇਹੀ ਚਾਹ ਹੈ ਕਿ ਹਜੇ ਸੈਨ ਕਰੀਏ, ਕਿਸੇ ਘਰ ਦਾ ਕਬੀਲਦਾਰੀ ਦਾ ਚੁੱਲ੍ਹਾ ਨਾ ਬਲਦਾ ਹੀ ਹੋਵੇ, ਕਿਸੇ ਨਾਲ ਅੱਗ ਨਾ ਬੁਝੇ, ਇਹਨਾਂ ਨੇ ਚੁੱਲ੍ਹੀ ਬੁਝਾਇਆ ਸਾਡੇ। ਸੋ ਇਸ ਕਰਕੇ ਤੁਹਾਡੇ ਕੋਲ ਆਇਆ, ਇੰਨੇ ਰਾਤ ਨੂੰ ਹਨੇਰੇ, ਇੰਨੇ ਲੋਕ ਇਕੱਠੇ ਹੋਣੇ, ਉੱਤੋਂ ਗੱਡੀਆਂ, ਮੇਰੇ ਤਾਂ ਹਜੇ ਵੀ ਆ ਦੇਖ ਲਓ ਫੁੱਲ ਫੁੱਲ ਕੱਢ ਲਓ ਜਿੰਨੇ ਮਰਜ਼ੀ, ਮੇਰੀ ਪੱਗ 'ਚੋਂ ਫੁੱਲ ਨਿਕਲਦੇ ਆ, ਜੇਬਾਂ 'ਚੋਂ ਫੁੱਲ ਨਿਕਲਦੇ ਆ, ਗੱਡੀ 'ਚ ਕੁਇੰਟਲਾਂ ਦੇ ਕੁਇੰਟਲ ਫੁੱਲ, ਇੱਕ ਪਸਤਾ ਆਹ ਪਿਆਰ ਹੈ, ਫੁੱਲ ਸਿੱਟਦੇ ਆ ਲੋਕ, ਮਾਵਾਂ ਮੱਥਾ ਟੇਕਦੀਆਂ, ਮੁੰਡੇ ਖੁੰਡੇ ਸੈਲਫੀਆਂ ਕਰਾਉਂਦੇ ਆ ਮੋਢੇ 'ਤੇ ਹੱਥ ਧਰ ਕੇ ਬਾਈ ਜੀ ਕਹਿ ਕੇ, ਇੱਕ ਪਸਤਾ ਆਹ ਪਿਆਰ ਹੈ। ਦੂਜੇ ਪਾਸੇ ਬੀਜੇਪੀ, ਅਕਾਲੀ ਦਲ ਅਤੇ ਕਾਂਗਰਸ ਵਾਲੇ ਨੇ, ਉਹਨਾਂ ਨੇ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਜਾਂ ਲੈ ਗਏ ਇੱਕ ਅੱਧੀ, ਉਹਨਾਂ ਦਾ ਆਹ ਹਾਲ ਹੈ, ਛੱਡੇ ਹੀ ਕੱਖ ਨਹੀਂ ਉਹਨਾਂ ਨੇ। ਸੋ ਵੀਰੋ ਮੇਰਾ ਹੌਂਸਲਾ ਤਾਂ ਵਧੂਗਾ, ਇੰਨੀ ਰਾਤ ਗਏ, ਮੈਂ ਹੁਣ ਇਹ ਤੋਂ ਬਾਅਦ ਬਠਿੰਡੇ ਜਾਊਂਗਾ, ਕੱਲ੍ਹ ਨੂੰ ਮੈਂ ਅਬੋਹਰ ਜਾਊਂਗਾ, ਫਿਰ ਮੇਰਾ ਉੱਧਰ ਫਿਰੋਜ਼ਪੁਰ ਵਾਲੇ ਪਾਸਿਆਂ, ਹੋ ਸਕਦਾ ਕੱਲ੍ਹ ਨੂੰ ਦਿੱਲੀ ਜਾਣਾ ਪੈ ਜਾਵੇ, ਕੇਜਰੀਵਾਲ ਜੀ ਦੀ ਜ਼ਮਾਨਤ ਹੋ ਜਾਵੇ ਤਾਂ ਕੱਲ੍ਹ ਨੂੰ ਉਹਨਾਂ ਨੂੰ ਰਿਸੀਵ ਕਰਨ ਵੀ ਜਾਊਂਗਾ। ਵੀਰੋ ਮੇਰਾ ਹੌਂਸਲਾ ਇਸ ਕਰਕੇ ਵਧਾ ਦਿਓ ਕਿ ਤੁਸੀਂ ਇਹ ਕਹਿ ਦਿਓ ਕਿ ਭਗਵੰਤ ਸਿੰਘ ਤੂੰ ਸਾਰੇ ਮੁਲਕ 'ਚ ਜਾਣਾ, ਜਿੱਥੇ ਵੱਡੇ ਵੱਡੇ ਲੀਡਰ ਬੈਠੇ ਹੁੰਦੇ ਆ ਉੱਥੇ ਪੀਲੀ ਪੱਗ ਚਮਕਦੀ ਹੁੰਦੀ ਹੈ, ਪੰਜਾਬ ਦਾ ਨਾਮ ਰੌਸ਼ਨ ਹੁੰਦਾ, ਉੱਥੇ ਬੋਲੇ ਸੋਨਿਆਲ ਦੇ ਨਾਰੇ ਲੱਗਦੇ ਆ, ਤੁਸੀਂ ਮੈਨੂੰ ਇਹ ਗੱਲ ਦਾ ਯਕੀਨ ਦਵਾ ਦਿਓ ਕਿ ਤੂੰ ਫਿਕਰ ਨਾ ਕਰੀ। ਹੁਣ ਇਹ ਨਾ ਕਹਿ ਦਿਓ ਕਿ ਫਲਾਨੇ ਪਿੰਡ ਵੀ ਜੇ ਭਗਵੰਤ ਮਾਨ ਆ ਜਾਂਦਾ ਵੋਟਾਂ ਵੱਧ ਪੈਂਦੀਆਂ, ਮੇਰੇ ਆਉਣ ਦਾ ਇੰਤਜ਼ਾਰ ਨਾ ਕਰਿਓ, ਇਹ ਕਿਹੜਾ ਮੈਂ ਆਪਦੇ ਵਾਸਤੇ ਮੰਗ ਰਿਹਾ, ਮੈਂ ਤੁਹਾਡੇ ਜਵਾਕਾਂ ਵਾਸਤੇ ਵੋਟਾਂ ਮੰਗ ਰਿਹਾ, ਉਹਨਾਂ ਦੀ ਜ਼ਿੰਦਗੀ ਬਦਲ ਦਾਂਗੇ, ਉਹਨਾਂ ਨੂੰ ਨੌਕਰੀਆਂ ਦੇਵਾਂਗੇ, ਦਲਿਤਾਂ ਗਰੀਬਾਂ ਦੇ ਘਰੇ ਨੌਕਰੀਆਂ ਮਿਲਣਗੀਆਂ ਤਾਂ ਉਹ ਗਰੀਬੀਆਂ ਚੱਕੀਆਂ ਜਾਣਗੀਆਂ, ਸਕੂਲ ਬਣਾਵਾਂਗੇ, ਹਸਪਤਾਲ ਬਣਾਵਾਂਗੇ, ਖਜ਼ਾਨਾ ਵੀ ਭਰਾਂਗੇ ਅਤੇ ਖਜ਼ਾਨੇ ਦਾ ਮੂੰਹ ਲੋਕਾਂ ਵੱਲ ਵੀ ਕਰਾਂਗੇ। ਮੈਂ ਕਦੇ ਨਹੀਂ ਕਿਹਾ ਖਜ਼ਾਨਾ ਖਾਲੀ ਹੈ, ਖਜ਼ਾਨਾ ਭਰਿਆ ਹੋਇਆ,
ਪਰ ਨੀਅਤ ਖਾਲੀ ਸੀ ਇਹਨਾਂ ਦੀ, ਮੇਰੀ ਨੀਅਤ ਭਰੀ ਹੋਈ ਹੈ ਮੈਂ ਤੁਹਾਡੇ ਵੱਲ ਕਰੂੰਗਾ। ਸੋ ਮੈਂ ਇੱਕ ਵਾਰੀ ਮੈਨੂੰ ਇਹ ਹੌਸਲਾ ਦੇ ਦਿਓ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜ੍ਹਾ ਜਿਹਾ ਘੱਟ ਹੈ ਜੀ, ਇੱਧਰ ਭੂੰਦੜ ਵਾਲੇ ਪਾਸੇ ਤਾਂ ਸੁਣਾ ਦਿਓ, ਇੱਧਰ ਹੀ ਸੁਣ ਜੇ ਥੋੜ੍ਹਾ ਜਿਹਾ, ਫਿਰ ਬਠਿੰਡੇ ਵਾਲੇ ਪਾਸੇ ਜਾਊ, ਇੱਧਰੋਂ ਉੱਧਰ ਹੀ ਜਾਂਦੀ ਹੈ ਗੱਲ ਨਾ। ਉਹ ਕਹੂਗਾ ਜੀ ਸਾਡੇ ਘਰੇ ਤਾਂ ਆਪ ਸੁਣੇ ਨੇ ਨਾਰੇ, ਇਹ ਤਾਂ ਕੰਮ ਬੱਦਲ ਬਾਈ ਠੀਕ ਨਹੀਂ ਹੈਗੀ ਬੀਬਾ ਜੀ, ਅੱਗੇ ਸਰਦੂਲਗੜ੍ਹ ਤੋਂ ਜਿਤਾਉਂਦੇ ਰਹੇ ਹਾਂ ਤੁਹਾਨੂੰ, ਮਿਲ ਕੇ ਆਪਸ 'ਚ ਨਾ ਕਾਂਗਰਸ ਵਾਲਿਆਂ ਨਾਲ ਮੋਫਰ ਹੋ ਰਹੀ, ਇੱਥੋਂ ਜਿਤਾਉਂਦੇ ਰਹੇ ਨੇ, ਐਤਕੀ ਇੱਥੋਂ ਵਾਲਾ ਕਿੱਲਾ ਕੱਢ ਦਿਓ, ਲੈ ਜਿੱਤ ਕੇ ਦਿਖਾਵੇ, ਸ਼ਰਤ ਲਾ ਲਿਓ ਮੇਰੇ ਨਾਲ, ਤੁਹਾਡੇ 'ਤੇ ਮਾਣ ਹੈ ਮੈਨੂੰ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋਨਿਆਲ। ਇਦੋਂ ਬਾਅਦ ਮੈਂ ਕੁਝ ਬਹੁਤ ਬਹੁਤ ਇਹ ਤੋਂ ਬਾਅਦ ਇਹ ਹੈਲੋ ਚਲੋ ਬਹੁਤ ਬਹੁਤ। ਹੁਣ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਨਮਾਨ ਕਰਨਗੇ ਸਾਡੇ ਸਰਦਾਰ ਸਰਦੂਲ ਸਿੰਘ ਸਰਦੂਲਗੜ੍ਹ ਤੋਂ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾ।